ਜਦੋਂ ਦੂਸਰਾ ਵਿਆਹ ਕਰਾਉਣਾ ਸਾਨੂੰ ਕਿਤੇ ਨਾ ਕਿਤੇ ਇਹ ਡਰ ਹੁੰਦਾ ਕਿ ਬਈ ਮੇਰੇ ਪਹਿਲਾਂ ਵਾਂਗ ਨਾ ਹੋ ਜਾਏ। ਮੈਂ ਜੇ ਵਿਆਹ ਦੁਬਾਰਾ ਕਰਾ ਲਿਆ ਤੇ ਮੈਨੂੰ ਚਾਈਲਡ ਸਪੋਰਟ ਤੇ ਫਿਰ ਨਹੀਂ ਪੇ ਕਰਨੀ ਪੈਣੀ। ਬੱਚੇ ਤੇ ਇਸ ਤੱਕ ਤੁਹਾਡੇ ਹੀ ਹੈ, ਤੁਹਾਡੇ ਹੀ ਰਹਿਣਗੇ। ਜਦੋਂ ਇਨਸਾਨ ਆਪ ਗਲਤ ਨਾ ਹੋਵੇ, ਉਹਨਾਂ ਨਾਲ ਅਜਿਹੀ ਕੋਈ ਧੋਖਾਧੜੀ, ਪੇਰੈਂਟਸ ਇਹ ਕਹਿੰਦੇ ਆ ਕਿ ਨਾਨਕੇ ਰਹਿ ਲਏਗਾ ਬੇਟਾ ਜਾਂ ਬੇਟੀ, ਤੂੰ ਵਿਆਹ ਕਰਾ ਲੈ ਤੇ ਤੂੰ ਆਪਣੀ ਲਾਈਫ 'ਚ ਮਸਰੂਫ ਹੋ ਜਾ। ਜਿਹਨੇ ਵਿਆਹ ਕਰਵਾਉਣਾ ਉਹਨੇ ਤੇ ਆਫ ਕੋਰਸ ਕਹਿਣਾ ਕਿ ਮੇਰੇ ਨਾਲ ਕੁਛ ਨਹੀਂ ਸੀ। ਇਹ ਰਿਸ਼ਤਾ ਵੀ ਨਾ ਚੱਲਿਆ, ਨਾ ਨਿਭਿਆ ਤੇ ਲੋਕਾਂ ਨੇ ਕਹਿਣਾ ਦੇਖ ਪਹਿਲਾਂ ਵੀ ਤੇਰਾ ਤਾਂ ਹੀ ਟੁੱਟ ਗਿਆ ਸੀ ਕਿਉਂਕਿ ਤੇਰੀ ਗਲਤੀ ਹੋਣੀ ਹੈ। ਜੇ ਵਾਇਲੈਂਸ ਦਾ ਇਸ਼ੂ ਸੀ, ਜੇ ਉਹ ਪਹਿਲੇ ਪਾਰਟਨਰ ਨੂੰ ਜੇ ਮਾਰ ਰਿਹਾ ਸੀ, ਦੂਸਰੇ ਨੂੰ ਵੀ ਉਹਨੇ ਮਾਰਨਾ। ਦੁੱਧ ਦਾ ਸੜਿਆ ਲੱਸੀ ਨੂੰ ਵੀ ਫੂਕਾ ਮਾਰ ਪੀਂਦਾ। ਹੈਵ ਟੂ ਬੀ ਪੇਨਫੁਲੀ ਓਨੈਸਟ, ਯੂ ਨੋ, ਆਪਣੇ ਆਪ ਨਾਲ ਕਿ ਪਹਿਲੇ ਹੋਇਆ ਸੀ ਤੇ ਕਿਉਂ ਹੋਇਆ। ਆਪਣੇ ਡੈਡ ਜਾਂ ਆਪਣੇ ਮਮ ਨੂੰ ਕਹੀਓ ਕਿ ਦੂਸਰੀ ਮੈਰਿਜ ਨਾ ਕਰਾਉਣ, ਨਹੀਂ ਤਾਂ ਮੈਂ ਤੁਹਾਨੂੰ ਨਹੀਂ ਦੇਖਣਾ ਚਾਹੁੰਦਾ, ਯੂ ਆਰ ਅ ਬੈਡ ਮਮ। ਬੱਚਿਆਂ ਨੂੰ ਤੁਸੀਂ ਕਦੇ ਵੀ ਯੂਜ਼ ਨਾ ਕਰੋ, ਉਹ ਆਪੇ ਦੁਨੀਆ 'ਚ ਨਹੀਂ ਆਏ। ਤੁਸੀਂ ਫੈਸਲਾ ਲਿਆ ਸੀ, ਉਹ ਦੁਨੀਆ ਤੇ ਤੁਹਾਡੇ ਥਰੂ ਆਏ ਆ। ਪ੍ਰੀਨਪਚੁਅਲ ਐਗਰੀਮੈਂਟ ਉਹਨੂੰ ਕਹਿੰਦੇ ਆ, ਉਹ ਤੁਸੀਂ ਡਰਾਫਟ ਕਰਵਾ ਸਕਦੇ ਹੋ ਵਕੀਲ ਦੇ ਸਾਹਮਣੇ। ਦੋਵੇਂ ਪਾਰਟੀ ਸਾਈਨ ਕਰਦੀਆਂ ਨੇ ਡਿਫਰੈਂਟ ਵਕੀਲ ਦੇ ਸਾਹਮਣੇ। ਸੋ ਦੈਟ ਇਜ਼ ਜਨਰਲੀ ਅ ਗੁੱਡ ਆਈਡੀਆ। ਕੁਝ ਅਜਿਹੀ ਗੱਲ ਕਿ ਜਿੱਥੇ ਉਹਨਾਂ ਨੇ ਇਹ ਦੱਸਿਆ ਕਿ ਉਹਨਾਂ ਨੇ ਵਿਆਹ ਕਰਵਾਇਆ ਸੀ, ਪਹਿਲੀ ਮੈਰਿਜ ਜਿਹੜੀ ਉਹ ਵਰਕਆਊਟ ਨਹੀਂ ਸੀ ਕੀਤੀ, ਥੋੜਾ ਟਾਈਮ ਪੈਣ ਤੋਂ ਬਾਅਦ ਉਹਨਾਂ ਨੇ ਰੀਮੈਰਿਜ ਕਰਵਾਈ। ਸੈਕਿੰਡ ਵਿਆਹ ਕਰਵਾਇਆ, ਲੱਗਦਾ ਸੀ ਸਭ ਕੁਝ ਠੀਕ ਚੱਲ ਰਿਹਾ ਆ, ਚੱਲੀ ਵੀ ਗਿਆ, ਕੁਝ ਸਾਲ ਲਈ ਨਿਭਿਆ ਉਹ ਵਿਆਹ। ਪਤਾ ਨਹੀਂ ਸੀ ਕਿ ਉਹ ਵਿਆਹ ਨੂੰ ਇਸਤੇਮਾਲ ਕੀਤਾ ਜਾ ਰਿਹਾ ਸੀ ਆਪਣੇ ਵਾਸਤੇ ਤੇ ਆਪਣੇ ਜਿਹੜੇ ਉਹਨਾਂ ਦੀ ਪਹਿਲੀ ਮੈਰਿਜ ਤੋਂ ਬੱਚੇ ਸੀ ਉਹਨਾਂ ਦੇ ਕੈਨੇਡੀਅਨ ਸੈਟਲਮੈਂਟ ਵਾਸਤੇ, ਇੱਥੇ PR ਲੈਣ ਵਾਸਤੇ। ਅਤੇ ਫਿਰ ਇਹ ਚੀਜ਼ਾਂ ਜਿਹੜੀਆਂ ਜਦੋਂ ਪਤਾ ਲੱਗੀਆਂ, ਉਹ ਉਸ ਵੇਲੇ ਪਤਾ ਲੱਗੀਆਂ ਕਿ ਜਦੋਂ ਦ ਪਰਸਨ ਡਿਸਅਪੀਅਰਸ ਜਾਂ ਉਹ ਫਿਰ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਸੀ ਲੈਣਾ ਚਾਹੁੰਦੇ, ਔਰ ਇਹ ਕਹਿੰਦੇ ਕਿ ਬਈ ਸਾਡੇ ਨਾਲ ਇੱਕ ਤਰ੍ਹਾਂ ਦਾ ਫਰੋਡ ਮਹਿਸੂਸ ਕੀਤਾ, ਜਿਹਦੇ ਬਾਰੇ ਗੱਲ ਤੁਸੀਂ ਜ਼ਰੂਰ ਕਰਿਓ। ਹੁਣ ਵੀ ਆਰ ਨੋਟ ਗੋਇੰਗ ਟੂ ਟਾਕ ਅਬਾਊਟ ਵਨ ਪਰਟੀਕੂਲਰ ਸਟੋਰੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਕਹਾਣੀਆਂ ਵੀ ਹੋਣਗੀਆਂ। ਉਹਦੇ 'ਚ ਮਰਦ ਵੀ ਸ਼ਾਮਿਲ ਨੇ ਜਿਨ੍ਹਾਂ ਨਾਲ ਅਜਿਹਾ ਹੋਇਆ ਹੋਏਗਾ, ਉਹਦੇ 'ਚ ਔਰਤਾਂ ਵੀ ਸ਼ਾਮਿਲ ਨੇ ਜਿਨ੍ਹਾਂ ਨਾਲ ਅਜਿਹਾ ਹੋਇਆ ਹੋ ਸਕਦਾ ਹੈ। ਇਨਫੈਕਟ ਜਦੋਂ ਰੀਮੈਰਿਜ ਦੀ ਗੱਲ ਆਉਂਦੀ ਹੈ, ਯਾਨੀ ਕਿ ਕਿਸੇ ਨੇ ਆਪਣੇ ਵਾਸਤੇ ਵੀ ਇੱਕ ਦੂਸਰਾ ਮੌਕਾ ਤਲਾਸ਼ਿਆ ਰਿਸ਼ਤੇ ਨੂੰ ਨਿਭਾਉਣ ਵਾਸਤੇ, ਔਰ ਆਪਣੇ ਆਪ ਨੂੰ ਜਿੱਥੇ ਮੌਕਾ ਦਿੱਤਾ ਉੱਥੇ ਜ਼ਿੰਦਗੀ ਨੂੰ ਇੱਕ ਹੋਰ ਮੌਕਾ ਦਿੱਤਾ ਕਿ ਵੀ ਅਸੀਂ ਇਹਨੂੰ ਜਿਉ ਸਕਦੇ ਹਾਂ, ਸਾਨੂੰ ਅੱਛਾ ਪਾਰਟਨਰ ਜਿਹੜਾ ਉਹ ਮਿਲ ਜਾਏ। ਔਰ ਰੀਮੈਰਿਜ ਜਾਂ ਸੈਕਿੰਡ ਮੈਰਿਜ, ਔਰ ਕਈਆਂ ਦੇ ਲਾਈਫ ਐਕਸਪੀਰੀਐਂਸਿਸ ਅਜਿਹੇ ਵੀ ਨੇ ਜਿੱਥੇ ਉਹਨਾਂ ਨੇ ਥਰਡ ਮੈਰਿਜ ਵੀ ਕਰਾਈ ਅਤੇ ਉੱਤੇ ਬਾਅਦ ਦੇ ਵਿੱਚ ਸਮੱਸਿਆ ਜਿਹੜੀ ਹੈ ਹੋਣੀ ਸ਼ੁਰੂ ਹੋਈ। ਇੱਕ ਵਿਅਕਤੀ ਸੋਚਦਾ ਕਿ ਇੱਕ ਵਾਰੀ ਹੋਇਆ, ਚਲੋ ਹੋ ਸਕਦਾ ਆ ਇਹ ਕੋਈ ਕਿਸਮਤ ਦੀ ਖੇਡ ਹੋਵੇ। ਦੂਸਰੀ ਵਾਰੀ ਅਜਿਹਾ ਹੋਵੇ ਜਦੋਂ ਇਨਸਾਨ ਆਪ ਗਲਤ ਨਾ ਹੋਵੇ, ਉਹਨਾਂ ਨਾਲ ਅਜਿਹੀ ਕੋਈ ਧੋਖਾਧੜੀ, ਇੱਕ ਤਾਂ ਇਮੀਗ੍ਰੇਸ਼ਨ ਵਰਗੀ ਐਗਜ਼ਾਮਪਲ ਹੈ, ਦੂਸਰੀ ਕੋਈ ਹੋਰ ਵੀ ਹੋ ਸਕਦੀ ਹੈ, ਹੋਰ ਕਾਰਨ ਵੀ ਹੋ ਸਕਦੇ, ਤੁਹਾਨੂੰ ਇਸਤੇਮਾਲ ਕੀਤਾ ਜਾ ਰਿਹਾ ਹੋਵੇ ਅਤੇ ਫਿਰ ਯੂ ਫੀਲ ਚੀਟਡ। ਐਂਡ ਕਿਤੇ ਨਾ ਕਿਤੇ ਅਜਿਹੀ ਇੰਸਟੀਟਿਊਸ਼ਨ ਤੋਂ ਵਿਸ਼ਵਾਸ ਵੀ ਕਈਆਂ ਦਾ ਉੱਠ ਜਾਂਦਾ। ਖੈਰ, ਅੱਜ ਅਸੀਂ ਗੱਲ ਕਰੀਏ ਕਿ ਜੇਕਰ ਕਿਸੇ ਨੇ ਵੀ, ਉਹ ਮੇਲ ਹੈ ਜਾਂ ਫੀਮੇਲ, ਦੇ ਥਿੰਕ ਅਬਾਊਟ ਗੈਟਿੰਗ ਇਨ ਟੂ ਰਿਲੇਸ਼ਨਸ਼ਿਪ ਸੈਕਿੰਡ ਟਾਈਮ, ਕੀ ਉਹ ਪਹਿਲਾਂ ਕਿਸੇ ਚੀਜ਼ ਦਾ ਖਿਆਲ ਰੱਖ ਕੇ ਚੱਲ ਸਕਦੇ ਆ? ਪਹਿਲਾਂ ਧਿਆਨ ਰੱਖਿਆ ਜਾ ਸਕਦਾ ਵੀ ਆਹ ਚੀਜ਼ਾਂ ਜਿਹੜੀਆਂ ਅਸੀਂ ਪਹਿਲਾਂ ਹੀ ਇੱਕ ਦੂਸਰੇ ਦੇ ਨਾਲ ਇਕਰਾਰਨਾਮੇ ਦੇ ਵਿੱਚ ਸਾਂਝੀਆਂ ਕਰ ਲਈਏ ਤਾਂ ਸ਼ਾਇਦ ਅਸੀਂ ਓਨਾ ਬਿਖਰਾਂਗੇ ਨਹੀਂ ਜੇਕਰ ਇਹ ਰਿਲੇਸ਼ਨਸ਼ਿਪ ਵਰਕਆਊਟ ਨਹੀਂ ਕਰਦਾ ਜਿੰਨਾ ਅਸੀਂ ਪਹਿਲੇ ਰਿਲੇਸ਼ਨਸ਼ਿਪ ਦੇ ਟੁੱਟਣ ਕਰਕੇ ਬਿਖਰ ਗਏ ਸੀ, ਆਪਣੇ ਆਪ ਨੂੰ ਇਕੱਠਾ ਕੀਤਾ ਸੀ, ਬਹੁਤ ਔਖਾ ਸੀ। ਕਈ ਵਾਰ ਪਰਿਵਾਰ ਵਾਲੇ ਬਹੁਤ ਜ਼ਿਆਦਾ ਤਣਾਅ ਪਾਉਣਾ ਸ਼ੁਰੂ ਕਰ ਦਿੰਦੇ, ਇਕੱਲਿਆਂ ਜ਼ਿੰਦਗੀ ਨਹੀਂ ਨਿਕਲਣੀ, ਵਿਆਹ ਕਰਾ ਲਓ, ਦੂਜਾ ਵਿਆਹ ਕਰਾ ਲਓ, ਤੈਨੂੰ ਅਸੀਂ ਹੋਰ ਦੱਸ ਦਿੰਦੇ ਹਾਂ। ਕੈਨੇਡਾ ਦੇ ਨਾਮ ਨੂੰ ਤਾਂ ਬੈਕ ਹੋਮ ਕੰਟਰੀ 'ਚੋਂ ਛੇਤੀ ਰਿਸ਼ਤੇ ਮਿਲ ਜਾਂਦੇ ਆ। ਖੈਰ, ਉਹ ਇੱਥੇ ਕਰਾਇਆ ਹੋਵੇ ਜਾਂ ਬੈਕ ਹੋਮ ਕੰਟਰੀ ਤੋਂ ਤੁਸੀਂ ਆਪਣੇ ਸਪਾਊਸ ਨੂੰ ਸਪੋਂਸਰ ਕਰੋ, ਕਿਸੇ ਵੀ ਤਰੀਕੇ ਦੇ ਨਾਲ ਇਹ ਕਹਾਣੀ ਜਿਹੜੀ ਹੈ, ਜੇਕਰ ਉਹ ਰੀਮੈਰਿਜ ਦੇ ਵਿੱਚ ਜਾਣ ਤੋਂ ਪਹਿਲਾਂ ਕੁਛ ਚੀਜ਼ਾਂ ਦਾ ਖਿਆਲ ਰੱਖਿਆ ਜਾ ਸਕਦਾ, ਬਹੁਤ ਇੰਪੋਰਟੈਂਟ ਹੈ ਕਿ ਉਹ ਕਹਾਣੀ ਕੀ ਹੈ ਜਾਂ ਕੀ ਲਿਖਿਆ ਲਿਖਾਇਆ ਜਾ ਸਕਦਾ ਹੈ। ਇਹਦੇ ਬਾਰੇ ਗੱਲ ਕਰਾਂਗੇ ਅੱਜ ਦੇ ਪ੍ਰੋਗਰਾਮ ਰੋਸ਼ਨੀ 'ਚ ਵਿਦ ਆਰ ਲਾਇਰ ਸਦਫ ਰਾਜਾ ਜੀ, ਜਿਹੜੇ ਕਿ ਬੈਰਿਸਟਰ ਸੋਲਿਸਿਟਰ ਨੇ ਵਿਦ ਰਾਜਾ ਲਾਅ। ਐਕਸਪੀਰੀਅੰਸ ਹੈ ਉਹਨਾਂ ਨੂੰ ਫੈਮਿਲੀ ਲਾਅ ਦਾ। ਤੁਹਾਡਾ ਸਵਾਗਤ। ਸੋ ਮਿਹਰਬਾਨੀ ਬਹੁਤ ਬਹੁਤ ਤੁਹਾਨੂੰ ਬੁਲਾਉਣ ਲਈ। ਜੀ ਬਹੁਤ ਸ਼ੁਕਰੀਆ। ਸੋ ਸਦਫ, ਇਫ ਵੀ ਬਿਗਿਨ, ਤੁਹਾਡੀ ਪ੍ਰੈਕਟਿਸ ਜਿਹੜੀ ਹੈ, ਤੁਹਾਡੇ ਕੋਲ ਲੋਕ ਆਉਂਦੇ ਹੋਣਗੇ ਅਜਿਹੀਆਂ ਐਕਸਪੀਰੀਐਂਸਿਸ ਦੇ ਨਾਲ, ਵਟ ਡੂ ਯੂ ਸੇ ਟੂ ਦੈਮ ਫਰਸਟ ਆਫ ਆਲ? ਕਿ ਤੁਸੀਂ ਇਕੱਲੇ ਨਹੀਂ ਹੋ, ਕਿ ਕਾਮਨ ਯੂਨੀਵਰਸਲ ਐਕਸਪੀਰੀਅੰਸ ਹੈ। ਸਟੈਟਸ ਕੈਨੇਡਾ ਦੇ ਤਾਂ ਨਹੀਂ ਹੈ, ਬਟ ਇਕੁਇਵਲੈਂਟ US ਦੇ ਇਹੀ ਹੈ ਕਿ ਕੈਨੇਡਾ ਦੇ ਵੀ ਸਿਮਿਲਰ ਹੀ ਹੈ ਕਿ 50% ਆਫ ਜਿਹੜੀ ਮੈਰਿਜਸ ਹੁੰਦੀਆਂ ਡਿਵੋਰਸ 'ਚ ਐਂਡ ਹੁੰਦੀਆਂ ਨੇ। ਅਤੇ ਸਟੈਟਸ ਜਿਹੜੇ ਜਨਰਲੀ ਅਸੀਂ ਕਾਕੇਸ਼ੀਅਨ ਕਮਿਊਨਿਟੀਜ਼ ਨੂੰ ਲੈ ਕੇ ਦਿੱਤੇ ਜਾਂਦੇ ਆ। ਸਾਡੀ ਕਮਿਊਨਿਟੀ, ਬਾਈ ਮੀਨਿੰਗ ਈਸਟ ਇੰਡੀਅਨ ਕਮਿਊਨਿਟੀ, ਜਨਰਲੀ ਡਿਵੋਰਸ ਤਾਂ ਨਾ ਘੱਟ ਹੀ ਸੁਣਿਆ ਜਾਂਦਾ ਹੈ। ਬਟ ਇੱਥੇ ਹੁਣ
ਕੈਨੇਡਾ ਵਿੱਚ ਬਾਕੀ ਦੂਸਰੇ ਮੁਲਕਾਂ 'ਚ ਵੀ ਜਿੰਨੀ ਮਾਲੂਮਾਤ ਜਾਂ ਐਜੂਕੇਸ਼ਨ ਮਿਲ ਰਹੀ ਹੈ ਲੋਕਾਂ ਨੂੰ ਉਹ ਸਾਰੇ ਜਾਣਦੇ ਪਾ ਰਹੇ ਕਿ ਲੋਕ ਮੇਰੇ ਕੋਈ ਆਪਸ਼ਨਸ ਹੈਗੇ ਆ ਜੇ ਰਿਲੇਸ਼ਨਸ਼ਿਪ ਕੰਮ ਨਹੀਂ ਕਰ ਰਿਹਾ ਤੁਹਾਨੂੰ ਕਿਸੇ ਵੀ ਵਜ੍ਹਾ ਨਾਲ ਉਹਦੇ ਨਿਭਾਉਣ ਦੀ ਨਿਭਾਉਣ ਦੀ ਉਹਦੇ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਹੈ ਜੇ ਕੋਈ ਇਸ਼ੂ ਹੈ ਸੋ ਸਭ ਤੋਂ ਜਿਹੜਾ ਕਾਮਨ ਇਸ਼ੂ ਹੁੰਦਾ ਡੋਮੈਸਟਿਕ ਵਾਇਲੈਂਸ ਦਾ ਸੋ ਇਹੋ ਜਿਹੀ ਕੋਈ ਗੱਲ ਹੈ ਤਾਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਕੋਲ ਆਪਸ਼ਨਸ ਹੈਗੇ ਆ ਇਹ ਰਿਸ਼ਤਾ ਛੱਡਣ ਲਈ ਸੋ ਡਿਵੋਰਸ ਕਾਮਨ ਹੈ ਸਟਿਗਮਾ ਅਨਫੋਰਚੂਨੇਟਲੀ ਸਾਡੀ ਕਮਿਊਨਿਟੀ ਵਿੱਚ ਸਾਡੀ ਫੈਮਲੀਆਂ ਦੇ ਵਿੱਚ ਹਜੇ ਵੀ ਕਾਫੀ ਜ਼ਿਆਦਾ ਹੈ ਸੋ ਇਹ ਕਾਫੀ ਇੰਪੋਰਟੈਂਟ ਟੌਪਿਕ ਹੈ ਇੱਥੇ ਗੱਲ ਕਰਨੀ ਚਾਹੀਦੀ ਹੈ That's right. So when we say ਕਿ ਆਪਣੀ ਸੋਸਾਇਟੀ ਦੇ ਵਿੱਚ ਮੈਰਿਜ ਮੋਸਟ ਆਫ ਦ ਟਾਈਮਸ ਲਾਈਕ ਰਹਿਣਾ ਹੀ ਪੈਣਾ ਹੈ ਇਹਦੇ 'ਚ ਹੀ ਰਹੀ ਚੱਲੋ ਸੋ ਹਾਲੇ ਅਸੀਂ ਫਰਸਟ ਮੈਰਿਜ ਹੀ ਭਾਵੇਂ ਹੋਵੇ ਅਤੇ ਸੈਕਿੰਡ ਮੈਰਿਜ ਦੀ ਤਾਂ ਗੱਲ ਹੀ ਬਾਅਦ 'ਚ ਆਉਂਦੀ ਹੈ ਜੇ ਕਿਸੇ ਨੇ ਆਪਣੇ ਲਈ ਡਿਸੀਜਨ ਲਿਆ ਹੋਵੇ ਸੋ ਥੋੜ੍ਹਾ ਜਿਹਾ ਡਿਵੋਰਸ ਐਕਟ ਦੇ ਬਾਰੇ ਤੁਸੀਂ ਜ਼ਿਕਰ ਕਰਨਾ ਚਾਹੋਗੇ ਹਾਂਜੀ ਸੋ ਡਿਵੋਰਸ ਐਕਟ ਐਕਟ ਜਿਹਦੇ ਪਰਸੂਐਂਟ ਤੋਂ ਜੇ ਤੁਸੀਂ ਡਿਵੋਰਸ ਦੀ ਤਰਫ ਜਾ ਰਹੇ ਹੋ ਅਤੇ ਉਹਦੇ ਅੰਦਰ ਜਿਹੜੇ ਰੈਮੀਡੀਜ਼ ਤੁਹਾਨੂੰ ਹੁੰਦੀਆਂ ਨੇ ਮਿਲਦੀਆਂ ਨੇ ਸੋ ਇਟ ਡਜ਼ਨਟ ਓਨਲੀ ਮੀਨ ਡਿਵੋਰਸ ਜੇ ਤੁਹਾਡੇ ਬੱਚੇ ਹੈ ਤੁਸੀਂ ਮੈਰਿਡ ਹੋ ਤੁਸੀਂ ਸੈਪਰੇਟ ਹੋ ਗਏ ਹੋ ਜੇ ਸਪਾਊਸਲ ਸਪੋਰਟ ਜਾਂ ਚਾਈਲਡ ਸਪੋਰਟ ਦਾ ਇਸ਼ੂ ਹੈ ਪੇਰੈਂਟਿੰਗ ਦਾ ਕੋਈ ਇਸ਼ੂ ਹੈ ਜ਼ਰੂਰੀ ਨਹੀਂ ਕਿ ਡਿਵੋਰਸ ਸ਼ੁਰੂ ਹੋਇਆ ਜਾਂ ਡਿਵੋਰਸ 'ਤੇ ਲਾਈਕ ਸਟਾਰਟ ਹੋਇਆ ਹੋਵੇ ਨਾ ਹੋਇਆ ਹੋਵੇ ਬੇਸ਼ੱਕ ਬਾਅਦ 'ਚ ਹੋਵੇ ਇਟ ਡਜ਼ਨਟ ਓਨਲੀ ਇਨਕਲੂਡ divorce. It also includes support, ਜਿਵੇਂ ਮੈਂ ਮੈਂਸ਼ਨ ਕੀਤੀ ਹੈ ਬੱਚਿਆਂ ਦੀ ਤੁਹਾਡੀ spousal support, parenting time, decision making, ਤੁਸੀਂ ਕਿਤੇ ਟਰੈਵਲ ਕਰਨਾ ਹੋਵੇ ਜੇ ਤੁਸੀਂ ਮੈਰਿਡ ਹੋ ਇਹ ਸਾਰੀਆਂ ਰੈਮੀਡੀਜ਼ ਜਿਹੜੇ ਸਾਰੇ ਇਸ਼ੂਜ਼ ਹੁੰਦੇ ਆ ਉਹ ਡਿਵੋਰਸ ਐਕਟ ਥੱਲੇ ਆਉਂਦੇ ਆ ਅਤੇ ਕੈਨੇਡਾ ਵਾਈਡ ਅਪਲਾਈ ਕੀਤਾ ਜਾਂਦਾ ਹੈ ਫੈਡਰਲ ਲੈਜਿਸਲੇਸ਼ਨ ਰਾਈਟ ਜਦੋਂ ਅਸੀਂ ਕਿਸੇ ਅਜਿਹੇ ਸ਼ਖਸ ਦੀ ਗੱਲ ਕਰੀਏ ਜਿਹੜੇ ਕਿ ਆਲਰੇਡੀ ਬ੍ਰੋਕਨ ਰਿਲੇਸ਼ਨਸ਼ਿਪ 'ਚੋਂ ਨਿਕਲ ਕੇ ਆਏ ਨੇ ਐਂਡ he or she decides to get married ਪਹਿਲਾਂ ਉਹ ਵਲਨਰੇਬਲ ਰਹੇ ਉਹ ਟਾਈਮ ਲੱਗਿਆ ਔਰ ਉਹ ਜਿੱਦਾਂ ਕਹਿ ਲਓ ਕਿ ਫੋਰਕ ਆਫ ਦ ਲਾਈਫ ਉਹਨਾਂ ਨੂੰ ਮਿਲ ਗਿਆ ਹੋਵੇ ਕਿ ਕਿੱਧਰ ਜਾਈਏ ਹੁਣ ਅਸੀਂ ਡੂ ਯੂ ਵਾਂਟ ਟੂ ਕਮੈਂਟ ਔਨ ਦੈਟ ਹਾਂਜੀ ਉਹ ਆਈ ਥਿੰਕ ਕਾਫੀ ਕੁਐਸਚਨ ਆਈ ਥਿੰਕ ਲੀਗਲ ਕੁਐਸਚਨ ਅਤੇ ਇਹੀ ਤੁਸੀਂ ਸੋਚਣਾ ਕਿ ਵਾਕਈ ਤੁਸੀਂ ਤੁਹਾਡਾ ਡਿਵੋਰਸ ਹੋ ਗਿਆ ਜਾਂ ਨਹੀਂ ਸੋ ਤੁਹਾਡੀ ਜਿਹੜੀ ਲਿਖ ਪੜ੍ਹਾਈ ਦਾ ਕੰਮ ਹੈ ਉਹ ਹੋਇਆ ਜਾਂ ਨਹੀਂ ਸੋ ਫੋਰ ਐਗਜ਼ਾਮਪਲ ਜੇ ਤੁਹਾਡੀ ਕੋਈ ਪ੍ਰੋਪਰਟੀ ਸੀ ਬਿਫੋਰ ਕਿ ਤੁਸੀਂ ਰੀਮੈਰਿਜ ਦੇ ਬਾਰੇ ਸੋਚੋ ਜਾਂ ਤੁਸੀਂ ਸੋਚੋ ਕਿ ਤੁਸੀਂ ਲਾਈਕ ਲੀਗਲੀ ਕਿਸੇ ਹੋਰ ਨਾਲ ਵਿਆਹ ਕਰਵਾਉਣਾ ਚਾਹ ਰਹੇ ਹੋ ਉਸ ਤੋਂ ਪਹਿਲੇ ਜੇ ਤੁਹਾਡੀ ਪ੍ਰੋਪਰਟੀ ਹੈ ਯੂ ਵਾਂਟ ਟੂ ਮੇਕ ਸ਼ੋਰ ਕਿ ਤੁਹਾਡਾ ਜਿਹੜਾ ਪ੍ਰੋਪਰਟੀ ਦਾ ਇਸ਼ੂ ਹੈ ਰਿਜ਼ੋਲਵ ਹੋ ਗਿਆ ਹੱਲ ਹੋ ਗਿਆ ਵੈਦਰ ਉਹ ਡਿਵੋਰਸ ਜਜਮੈਂਟ ਦੇ ਨਾਲ ਹੋਇਆ ਜਾਂ ਸੈਪਰੇਸ਼ਨ ਅਗਰੀਮੈਂਟ ਦੇ ਨਾਲ ਹੋਇਆ ਜਾਂ ਕਿਸੇ ਹੋਰ ਰੈਮੇਡੀ ਦੇ ਥਰੂ ਹੋਇਆ ਸੋ ਯੂ ਵਾਂਟ ਟੂ ਮੇਕ ਸ਼ੋਰ ਕਿ ਤੁਹਾਡੇ ਜਿਹੜੇ ਪ੍ਰੋਪਰਟੀ ਸੀ ਉਹਦੇ ਮਸਲੇ ਹੱਲ ਹੋ ਗਏ ਕਿਉਂਕਿ ਜੇ ਫਰਜ਼ ਕਰੋ ਨਾ ਤੁਹਾਡੇ ਨਾਂ 'ਤੇ ਘਰ ਹੈ ਦੂਸਰੀ ਪਾਰਟੀ ਦੇ ਉਹਨੂੰ ਕਹਿੰਦੇ ਆ ਡਾਵਰ ਰਾਈਟਸ ਸੋ ਦੂਸਰੀ ਜਿਹੜੀ ਪਾਰਟੀ ਹਸਬੈਂਡ ਔਰ ਵਾਈਫ ਉਹਨਾਂ ਦੀ ਇੰਟਾਈਟਲਮੈਂਟ ਹੁੰਦੀ ਹੈ ਤੁਹਾਡੀ ਪ੍ਰੋਪਰਟੀ ਦੇ ਸੋ ਯੂ ਵਾਂਟ ਟੂ ਮੇਕ ਸ਼ੋਰ ਦੈਟਸ ਰਿਜ਼ੋਲਵਡ ਅਕਸਰ ਇੱਥੇ ਸਾਰੇ ਅਚਾਨਕ ਮੋਰਗੇਜ ਲੈਂਦੇ ਆ ਸੋ ਮੋਰਗੇਜ ਅਗੈਨ ਤੁਹਾਡੇ ਨਾਂ 'ਤੇ ਹੋਵੇ ਨਾ ਹੋਵੇ ਬੇਸ਼ੱਕ ਦੋਵਾਂ ਦੇ ਨਾਂ 'ਤੇ ਹੈ ਦੈਨ ਅਤੇ ਫਿਰ ਤੁਹਾਨੂੰ ਫੋਰ ਸ਼ੋਰ ਕੰਸੀਡਰ ਕਰਨਾ ਦੂਸਰਾ ਜੇ ਤੁਹਾਡੇ ਨਾਂ 'ਤੇ ਨਹੀਂ ਹੈ ਮੈਟਰੀਮੋਨੀਅਲ ਜਿਹੜਾ ਡੈਟ ਹੁੰਦਾ ਡੂਰਿੰਗ ਦ ਮੈਰਿਜ ਆ ਤੁਸੀਂ ਐਕਵਾਇਰ ਕੀਤਾ ਤੁਸੀਂ ਯੂ ਵਾਂਟ ਟੂ ਮੇਕ ਸ਼ੋਰ ਕਿ ਤੁਹਾਡੀ ਬੈਂਕ ਵੱਲੋਂ ਵੀ ਤੁਹਾਡੀ ਜਿਹੜੀ ਆਬਲੀਗੇਸ਼ਨਸ ਹੈ ਮੋਰਗੇਜ ਤੋਂ ਤੁਹਾਡਾ ਨਾਂ ਤੁਸੀਂ ਹਟਾਇਆ ਹੈ ਪ੍ਰੋਪਰਟੀ ਦੇ ਉੱਤੇ ਕੁਛ ਕੋਈ ਰਜਿਸਟਰ ਕਰਵਾਇਆ ਨਹੀਂ ਦੈਟਸ ਵਨ ਥਿੰਗ So debt, not only property, has to be considered. ਦੂਸਰੀ ਗੱਲ ਜੇ ਤੁਹਾਡੇ ਬੱਚੇ ਆ ਯੂ ਵਾਂਟ ਟੂ ਮੇਕ ਸ਼ੋਰ ਕਿ ਤੁਹਾਡੀ ਚਾਈਲਡ ਸਪੋਰਟ ਆਬਲੀਗੇਸ਼ਨ ਜੋ ਕੁਛ ਵੀ ਹੈ ਤੁਹਾਨੂੰ ਪਤਾ ਹੈ ਕਿਉਂਕਿ ਮੈਂ ਤੁਹਾਨੂੰ ਐਗਜ਼ਾਮਪਲ ਦੇਣੀ ਅਕਸਰ ਮੇਰੇ ਕੋਲ ਕਲਾਇੰਟਸ ਆਉਂਦੇ ਆ ਇਹ ਕਾਫੀ ਕਾਮਨ ਹੈ ਉਹ ਤੁਹਾਨੂੰ ਆ ਕੇ ਪੁੱਛਦੇ ਆ ਕਿ ਵੈਲ ਮੈਂ ਜੇ ਵਿਆਹ ਦੁਬਾਰਾ ਕਰਾ ਲਿਆ ਤਾਂ ਮੈਨੂੰ ਚਾਈਲਡ ਸਪੋਰਟ ਤਾਂ ਫਿਰ ਨਹੀਂ ਪੇ ਕਰਨੀ ਪੈਣੀ ਐਂਡ ਯੂਰ ਲਾਈਕ ਨੋ ਤੁਹਾਨੂੰ ਕਿੱਥੋਂ ਇਨਫੋਰਮੇਸ਼ਨ ਲੱਭ ਰਹੀ ਹੈ ਬੱਚੇ ਤਾਂ ਇਸ ਤੱਕ ਤੁਹਾਡੇ ਹੀ ਹੈ ਤੁਹਾਡੇ ਹੀ ਰਹਿਣਗੇ ਡਜ਼ਨਟ ਮੈਟਰ ਕਿਤੇ ਲਾਈਕ ਜੇ ਫੋਰ ਐਗਜ਼ਾਮਪਲ ਤੁਸੀਂ ਉਹਨਾਂ ਨੂੰ ਮਿਲ ਰਹੇ ਹੋ ਜਾਂ ਤੁਹਾਡੇ ਕੋਲ ਫੁੱਲ ਟਾਈਮ ਨਹੀਂ ਜੇ ਤੁਹਾਡੀ ਆਬਲੀਗੇਸ਼ਨ ਹੈ ਚਾਈਲਡ ਸਪੋਰਟ ਦੀ ਤੁਸੀਂ ਦੁਬਾਰਾ ਵਿਆਹ ਕਰਵਾ ਲਿਆ ਡਜ਼ਨਟ ਮੀਨ ਕਿ ਤੁਹਾਡੀ ਆਬਲੀਗੇਸ਼ਨ ਬੱਚਿਆਂ ਤੋਂ ਮੁੱਕ ਜਾਣੀ ਆ ਦੈਟਸ ਵਨ ਥਿੰਗ ਸੈਕਿੰਡ ਜੇ ਸਪਾਊਸਲ ਸਪੋਰਟ ਦਾ ਕੋਈ ਅਵਾਰਡ ਹੈ ਫਰਜ਼ ਕਰੋ ਤੁਸੀਂ ਸਪਾਊਸਲ ਸਪੋਰਟ ਪੇ ਕਰਨੀ ਹੈ ਖਰਚਾ ਉਹਨੂੰ ਕਹਿੰਦੇ ਆ ਦੂਸਰੇ ਪਾਰਟਨਰ ਦਾ ਉਹ ਤੁਸੀਂ ਪੇ ਕਰ ਰਹੇ ਹੋ ਅਗੇਨ ਕਾਫੀ ਜਾਣੇ ਆ ਕੇ ਪੁੱਛਦੇ ਆ ਕਿ ਹਾਂਜੀ ਮੇਰਾ ਤਾਂ ਦੂਸਰਾ ਵਿਆਹ ਹੋ ਗਿਆ ਮੇਰੀ ਤੇ ਹੁਣ ਆਬਲੀਗੇਸ਼ਨ ਨਹੀਂ ਬਣਦੀ ਨੋ ਦੈਟਸ ਨਾਟ ਕਰੈਕਟ ਆਬਲੀਗੇਸ਼ਨ ਜਿਹੜੀ ਤੁਹਾਡੀ ਹੈਗੀ ਹੈ ਉਹ ਹੈਗੀ ਹੈ ਪਿਛਲੇ ਸਪਾਊਸ ਲਈ ਤੁਹਾਡੀ ਇਨਕਮ ਦੇ ਡਿਪੈਂਡ ਕਰਦਾ ਉਹਦੀ ਡਿਊਰੇਸ਼ਨ ਕੀ ਹੈ ਕਿੰਨੀ ਦੇਰ ਲਈ ਸੀ ਤੀਸਰੀ ਗੱਲ ਇਹਦੇ 'ਚ ਅਗੇਨ ਕਹਿੰਦੇ ਹੋ ਕਿ ਡਿਵੋਰਸ ਹੋ ਗਿਆ ਤੇ ਤੁਹਾਡਾ ਲਾਈਕ ਮਾਮਲਾ ਮੁੱਕ ਗਿਆ ਤੁਹਾਡਾ ਮਾਮਲਾ ਨਹੀਂ ਮੁੱਕਿਆ ਜਦੋਂ ਤੱਕ ਤੁਹਾਡੇ ਬੱਚੇ ਹੈਗੇ ਆ ਫॉर ਬੈਟਰ ਲੈਕ ਆਫ ਅ ਵਰਡ ਤੁਸੀਂ ਸਟਕ ਹੋ ਦੂਸਰੇ ਪੇਰੈਂਟ ਨਾਲ ਤੁਸੀਂ ਪੇਰੈਂਟ ਤਾਂ ਨਹੀਂ ਬਦਲਾ ਸਕਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈਗੇ ਆ ਉਹ ਹੈਗੇ ਆ ਹਾਂਜੀ ਸੋ ਜੇ ਤੁਹਾਡੇ ਬੱਚੇ ਹੈਗੇ ਆ ਦੈਨ ਯੂ ਵਾਂਟ ਟੂ ਮੇਕ ਸ਼ੋਰ ਕਿ ਤੁਹਾਡਾ ਜਿਹੜੀ ਪੇਰੈਂਟਿੰਗ ਦਾ ਕੋਈ ਜਾਂ ਤੇ ਆਰਡਰ ਇਨ ਪਲੇਸ ਹੈ ਜਾਂ ਤੁਹਾਡਾ ਕੋਈ ਨਾ ਕੋਈ ਸਕੈਜੂਲ ਹੈ ਫੋਰ ਐਗਜ਼ਾਮਪਲ ਮਿਲਣ ਦਾ ਜਾਂ ਜੋ ਕੁਛ ਵੀ ਤੁਹਾਡੇ ਰਾਈਟਸ ਆ ਪਾਰਟਨਰ ਆਉਂਦਾ ਜਿਹਦੇ ਨਾਲ ਤੁਸੀਂ ਸ਼ਾਦੀ ਕਰਦੇ ਹੋ ਰਿਲੇਸ਼ਨਸ਼ਿਪ 'ਚੋਂ
ਸੋ ਪੇਰੈਂਟਿੰਗ ਦਾ ਇਸ਼ੂ ਬਣ ਜਾਂਦਾ। ਸੋ ਫੋਰ ਐਗਜ਼ਾਮਪਲ ਤੁਸੀਂ ਕਿਧਰੇ ਸਿਟੀ ਤੋਂ ਕੈਲਗਰੀ ਤੋਂ ਬਾਹਰ ਮੂਵ ਹੋਣਾ ਚਾਹੁੰਦੇ ਹੋ, ਕਿਸੇ ਹੋਰ ਪ੍ਰੋਵਿੰਸ 'ਚ ਮੂਵ ਹੋਣਾ ਚਾਹੁੰਦੇ ਹੋ, ਕਿਸੇ ਕੰਟਰੀ 'ਚ ਮੂਵ ਹੋਣਾ ਚਾਹੁੰਦੇ ਹੋ, ਜਿਹੜੇ ਬੱਚੇ ਦੇ ਉਹ ਮੋਬਿਲਿਟੀ ਰਾਈਟਸ ਹੁੰਦੇ ਆ, ਤੁਸੀਂ ਦੂਸਰੇ ਪੇਰੈਂਟਸ ਨਾਲ ਗੱਲ ਕਰਕੇ ਹੀ ਕਰ ਸਕਦੇ ਹੋ। ਜੇ ਉਹਨਾਂ ਦੀ ਰਜ਼ਾਮੰਦੀ ਨਹੀਂ ਹੁੰਦੀ ਦੈਨ ਅਗੇਨ ਤੁਸੀਂ ਡਿਵੋਰਸ ਤਾਂ ਹੋ ਲੀਗਲੀ ਐਜ਼ ਪਾਰਟਨਰਸ, ਬਟ ਬੱਚਿਆਂ ਦੇ ਜਿਹੜੇ ਡਿਸੀਜਨ ਮੇਕਿੰਗ ਹੁੰਦੀ ਹੈ ਅੰਡਰ ਦ ਡਿਵੋਰਸ ਐਕਟ ਜਨਰਲੀ ਜੁਆਇੰਟ ਡਿਸੀਜਨ ਮੇਕਿੰਗ ਦਿੱਤੀ ਜਾਂਦੀ ਹੈ ਕੋਰਟਸ 'ਚ, ਕਿਉਂਕਿ ਕੋਰਟਸ ਵੀ ਨਹੀਂ ਚਾਹੁੰਦੀਆਂ ਕਿ ਇੱਕ ਪੇਰੈਂਟ ਬਿਲਕੁਲ ਬੱਚਿਆਂ ਦੀ ਜ਼ਿੰਦਗੀ ਤੋਂ ਟੁੱਟ ਜਾਏ। ਸੋ ਇਹ ਸਾਰੇ ਜੋ ਤੁਹਾਡੇ ਮਸਲੇ ਹੈਗੇ ਨੇ, ਮਸਲੇ ਬੇਸ਼ੱਕ ਤੁਹਾਡੇ ਹੱਲ ਹੋ ਚੁੱਕੇ ਹੋਏ ਨੇ, ਤੁਹਾਡਾ ਕੁਛ ਨਾ ਕੁਛ ਡੇ ਟੂ ਡੇ ਤੁਹਾਡਾ ਕੋਈ ਸਟਰਕਚਰ ਹੋਣਾ ਚਾਹੀਦਾ ਬਿਫੋਰ ਤੁਸੀਂ ਸੋਚ ਰਹੇ ਹੋ ਕਿ ਹਾਂਜੀ ਮੈਂ ਦੂਸਰੇ ਰਿਲੇਸ਼ਨਸ਼ਿਪ 'ਚ ਜਾ ਰਿਹਾ ਜਾਂ ਜੋ ਕੁਛ ਵੀ ਤੁਸੀਂ ਕਰ ਰਹੇ ਹੋ। ਸੋ ਫੋਰਕ ਜਿਹੜਾ ਲਾਈਫ ਦਾ ਹੈ, ਤੁਸੀਂ ਲੈਫਟ ਲੈਣਾ ਜਾਂ ਰਾਈਟ ਲੈਣਾ, ਇਹ ਜਿਹੜੇ ਸਾਰੇ ਹਰਡਲਸ ਨਹੀਂ ਹੁੰਦੇ, ਸਾਰੇ ਲੀਗਲ ਇਸ਼ੂ ਹੈ। ਯੂ ਵਾਂਟ ਟੂ ਮੇਕ ਸ਼ੋਰ ਕਿ ਇਹ ਰਿਜ਼ੋਲਵ ਹੋ ਚੁੱਕੇ ਹੋਏ ਆ। ਵਨ ਯੂ ਇੰਟਰੋਡਿਊਸ ਅ ਥਰਡ ਪਾਰਟੀ ਇਟਸ ਓਨਲੀ ਗੋਇੰ ਟੂ ਮੇਕ ਇਟ complicated। ਕੀ ਇਹ ਗੱਲ ਸੱਚ ਹੈ ਸਦਫ ਜੀ ਕਿ ਜਦੋਂ ਕਿਸੇ ਨੇ ਦੂਸਰਾ ਵਿਆਹ ਕਰਾਉਣ ਦੀ ਸੋਚੀ ਹੈ, ਕਿਉਂਕਿ ਉਹਨਾਂ ਦੀਆਂ ਪ੍ਰੀਵੀਅਸ ਰਿਸਪੋਂਸਿਬਿਲਿਟੀਜ਼ ਐਜ਼ ਯੂ ਸੈਡ, ਈਵਨ ਭਾਵੇਂ ਉਹ ਸੈਪਰੇਟ ਹੋ ਚੁੱਕੇ ਹੈ, ਬੱਚੇ ਹੈ ਜਾਂ ਸਿੰਗਲ ਸਪਾਊਸ ਹੈ, ਉਹਦੇ 'ਚ ਸੈਪਰੇਸ਼ਨ ਐਗਰੀਮੈਂਟ ਕਿਸੇ ਦਾ ਹੋਇਆ ਪਰ ਡਿਵੋਰਸ 'ਤੇ ਸਾਈਨ ਹੋਣੇ ਜ਼ਰੂਰੀ ਹੈ, ਡਿਵੋਰਸ ਲਿਆ ਹੋਣਾ ਚਾਹੀਦਾ ਨੈਕਸਟ ਵਿਆਹ ਕਰਾਉਣ ਨੂੰ? ਹਾਂਜੀ, ਲੀਗਲੀ ਸਪੀਕਿੰਗ ਆਫ ਕੋਰਸ ਤੁਸੀਂ ਜੇ ਰੀਮੈਰਿਜ ਕਰ ਰਹੇ ਹੋ, ਸੋ ਲੀਗਲੀ ਯੂ ਹੈਵ ਟੂ ਬੀ ਡਿਵੋਰਸਡ ਇਨ ਆਰਡਰ ਟੂ ਲੀਗਲੀ ਰੀਮੈਰੀ। ਕਾਫੀ ਮੈਂ ਸਾਡੀ ਕਮਿਊਨਿਟੀ ਵਿੱਚ ਸੁਣਿਆ ਕਿ ਲੋਕ ਕਹਿੰਦੇ ਆ ਕਿ ਹਾਂਜੀ ਤੁਸੀਂ ਰਿਲੀਜੀਅਸ ਵਿਆਹ ਕਰਵਾ ਸਕਦੇ ਹੋ, ਰਾਈਟ? ਸੋ ਉਹਦੇ ਲਈ ਤੁਹਾਨੂੰ ਲੀਗਲ ਡਿਵੋਰਸ ਦੀ ਜ਼ਰੂਰਤ ਨਹੀਂ। ਬਟ ਅਗੈਨ ਜੇ ਤੁਸੀਂ ਰਿਲੀਜੀਅਸ ਵਿਆਹ ਕਰਵਾ ਰਹੇ ਹੋ ਉਹ ਰਜਿਸਟਰਡ ਫਿਰ ਨਹੀਂ ਹੁੰਦਾ। ਐਂਡ ਦੈਨ ਅਗੈਨ ਜੇ ਤੁਸੀਂ ਵਿਆਹ ਫੋਰ ਐਗਜ਼ਾਮਪਲ ਕਿਸੇ ਹੋਰ ਕੰਟਰੀ ਤੋਂ ਸਪਾਂਸਰ ਕਿਸੇ ਨੂੰ ਕਰਕੇ ਲੈ ਕੇ ਆ ਰਹੇ ਹੋ, ਅਗੈਨ ਜਦੋਂ ਤੱਕ ਤੁਹਾਡੇ ਕੋਲ ਡਿਵੋਰਸ ਜਜਮੈਂਟ ਨਹੀਂ ਹੈ ਇਸ਼ੂਡ ਬਾਏ ਅਲਬਰਟਾ 'ਚ ਹੋਏਦਾ ਤਾਂ ਅਲਬਰਟਾ ਕੋਰਟ, you can't ਤੁਸੀਂ ਰੀਮੈਰੀ ਬੇਸ਼ੱਕ ਕਰ ਲਓ ਰਿਲੀਜੀਅਸਲੀ, ਬਟ ਅਗੈਨ ਉਹ ਇੰਟਾਈਟਲਮੈਂਟ ਨਹੀਂ ਹੁੰਦੀਆਂ। ਅੱਛਾ, ਭਾਵੇਂ ਉਹ ਕਹਿ ਦੇਣ ਕਿ ਸਾਨੂੰ 2 ਸਾਲ ਹੋ ਗਏ ਵੱਖ ਹੋਇਆਂ ਨੂੰ, ਪਰ ਫਿਰ ਵੀ ਤੁਹਾਨੂੰ ਡਿਵੋਰਸ ਡਾਕੂਮੈਂਟ ਚਾਹੀਦਾ। That's right। ਜਦੋਂ ਦੂਸਰਾ ਵਿਆਹ ਕਰਾਉਣਾ ਸਾਨੂੰ ਕਿਤੇ ਨਾ ਕਿਤੇ ਇਹ ਡਰ ਹੁੰਦਾ ਕਿ ਬਈ ਮੇਰੇ ਪਹਿਲਾਂ ਵਾਂਗ ਨਾ ਹੋ ਜਾਏ। ਅੱਛਾ ਸਦਫ ਜੀ, ਐਸਾ कहते हैं दूध का जला तो ਛਾਛ ਕੋ ਵੀ, ਯਾਨੀ ਦੁੱਧ ਦਾ ਸੜਿਆ ਲੱਸੀ ਨੂੰ ਵੀ ਫੂਕਾ ਮਾਰ ਮਾਰ ਪੀਂਦਾ, ਕਿ ਇੱਕ ਵਾਰੀ ਜਿਹਦੇ ਕਿਸੇ ਨਾਲ ਮਾੜਾ ਹੋ ਗਿਆ ਹੋਵੇ ਤੇ ਫਿਰ ਉਹ ਡਰਨ ਲੱਗ ਜਾਂਦਾ ਹੈ। ਐਂਡ ਸਪੈਸ਼ਲੀ ਵੈਨ ਇਟ ਕਮਸ ਟੂ ਰਿਲੇਸ਼ਨਸ਼ਿਪਸ ਦੇਅਰ ਇਜ਼ ਅ ਫੀਅਰ ਕਿ ਵੀ ਇਹ ਰਿਲੇਸ਼ਨਸ਼ਿਪ ਪਤਾ ਨਹੀਂ ਵਰਕਆਊਟ ਕਰੇਗਾ ਜਾਂ ਨਹੀਂ ਕਰੇਗਾ। ਐਂਡ ਮੈਨੂੰ ਲੱਗਦਾ ਹੁੰਦਾ ਕਿ ਵੂਮਨ 'ਤੇ ਜ਼ਿਆਦਾ ਪ੍ਰੈਸ਼ਰ ਹੈ ਕਿ ਇਹ ਵਰਕਆਊਟ ਕਰੇ, ਬਿਕਾਜ਼ ਮੈਨੂੰ ਫਿਰ ਕਿ ਜੇ ਇਹ ਰਿਸ਼ਤਾ ਵੀ ਨਾ ਚੱਲਿਆ, ਨਾ ਨਿਭਿਆ, ਤਾਂ ਲੋਕਾਂ ਨੇ ਕਹਿਣਾ ਦੇਖ ਪਹਿਲਾਂ ਵੀ ਤੇਰਾ ਤਾਂ ਹੀ ਟੁੱਟ ਗਿਆ ਸੀ ਕਿਉਂਕਿ ਤੇਰੀ ਗਲਤੀ ਹੋਣੀ ਹੈ। ਮੈਜੋਰਿਟੀ ਵੂਮਨ 'ਤੇ ਰਿਲੇਸ਼ਨਸ਼ਿਪ ਦੇ ਬਲੇਮ ਜਿਹੜੇ ਆ ਉਹ ਪੈਂਦੇ ਆ। ਜੇ ਫੋਰ ਐਗਜ਼ਾਮਪਲ ਅਸੀਂ ਅਬਿਊਜ਼ ਦੀ ਗੱਲ ਕਰਨੇ ਆ, ਜੇ ਡੋਮੈਸਟਿਕ ਵਾਇਲੈਂਸ ਸੀ ਪਹਿਲੇ ਰਿਲੇਸ਼ਨਸ਼ਿਪ, ਰਾਈਟ? ਤੁਹਾਨੂੰ ਇੱਕ ਬੰਦਾ ਪਹਿਲੇ ਅਬਿਊਜ਼ ਕਰ ਰਿਹਾ ਸੀ, ਐਂਡ ਅਗੇਨ ਅਬਿਊਜ਼ ਡਸਨਟ ਨੈਸੈਸਰਲੀ ਮੀਨ ਕਿ ਤੁਹਾਨੂੰ ਫਿਜ਼ੀਕਲੀ ਇਮੋਸ਼ਨਲੀ ਅਬਿਊਜ਼ ਕਰ ਰਿਹਾ। ਇਟ ਕੈਨ ਬੀ ਫਾਈਨੈਂਸ਼ੀਅਲ ਅਬਿਊਜ਼, ਦੇयर ਕੈਨ ਬੀ ਨੰਬਰ ਅੰਬ੍ਰੇਲਾ ਡੋਮੈਸਟਿਕ ਅਬਿਊਜ਼ ਦੀ ਕਾਫੀ ਵੱਡੀ ਆ। ਸੋ ਜੇ ਤੁਹਾਨੂੰ ਪਹਿਲੇ ਕੋਈ ਕਰ ਰਿਹਾ ਸੀ, ਤੁਸੀਂ ਵਲਨਰੇਬਲ ਹੋ, ਤੁਹਾਨੂੰ ਦੂਸਰੀ ਵਾਰ ਕੋਈ ਕਰ ਰਿਹਾ, ਅਗੇਨ ਤੁਸੀਂ ਸੁਸਾਇਟੀ ਦੇ ਬਾਰੇ 'ਚ ਨਾ ਸੋਚੋ ਕਿ ਸੁਸਾਇਟੀ ਕੀ ਕਹੇਗੀ। ਸੁਸਾਇਟੀ ਨੇ ਕਹਿਣਾ, ਤੁਸੀਂ ਜੇ ਉਹਨਾਂ ਹਮੇਸ਼ਾ ਕੁਛ ਨਾ ਕੁਛ ਕਹਿਣਾ। ਸੋ ਇਟਸ ਨਾਟ ਅਬਾਊਟ ਦ ਸੋਸਾਇਟੀ, ਇਟਸ ਅਬਾਊਟ ਯੂ। ਜੇ ਵਾਇਲੈਂਸ ਦਾ ਇਸ਼ੂ ਹੈਗਾ, ਜੇ ਤੁਹਾਨੂੰ ਕੋਈ ਇਹੋ ਜਿਹਾ ਕੰਸਰਨ ਹੈ ਕਿ ਤੁਸੀਂ ਨਹੀਂ ਰਹਿ ਸਕਦੇ ਰਿਲੇਸ਼ਨਸ਼ਿਪ, ਦੈਨ ਯੂ ਡੋਂਟ ਥਿੰਕ ਅਬਾਊਟ ਕਿ ਹਾਂਜੀ ਸੁਸਾਇਟੀ ਨੇ ਕੀ ਕਹਿਣਾ, ਤੁਸੀਂ ਆਪਣੇ ਬਾਰੇ 'ਚ ਸੋਚੋ। ਐਂਡ ਦੈਟਸ ਅਨਦਰ ਥਿੰਗ। ਪੂਰੇ ਟੋਪਿਕ ਦੇ ਜਿਸ ਗੱਲ ਕਰ ਰਹੇ ਹਾਂ, ਆਈ ਥਿੰਕ ਤੁਸੀਂ ਕਿਸੇ ਹੋਰ ਚੀਜ਼ ਦਾ ਹਿੱਸਾ ਉਦੋਂ ਹੀ ਬਣ ਸਕਦੇ ਹੋ ਜਦੋਂ ਤੁਸੀਂ ਆਪੇ ਹੋਲ ਹੋਵੋ। ਸੋ ਫੋਰ ਐਗਜ਼ਾਮਪਲ ਤੁਹਾਡਾ ਫਰਸਟ ਤੁਸੀਂ ਯੂ ਵੈਂਟ ਥਰੂ ਦੈਟ ਰਿਲੇਸ਼ਨਸ਼ਿਪ, ਡਿਵੋਰਸ ਹੋ ਗਿਆ, ਵਟਐਵਰ ਦ ਰੀਜ਼ਨ ਆਫ ਦ ਬ੍ਰੇਕਡਾਊਨ ਵਾਜ਼, ਤੁਹਾਨੂੰ ਸਭ ਤੋਂ ਪਹਿਲੇ ਆਪਣੇ ਆਪ ਨੂੰ ਵੇਖਣਾ ਪੈਣਾ ਥਰੂ ਅ ਸੈਲਫ ਕੰਪੈਸ਼ਨ ਲੈਂਸ, ਰਾਈਟ? ਕਿ ਤੁਸੀਂ ਇਹ ਸੋਚਣਾ ਕਿ ਤੁਸੀਂ ਆਪਣੇ ਆਪ ਨਾਲ ਕਾਈਂਡ ਕਿੰਝ ਹੋਣਾ, ਰਾਈਟ? ਤੁਸੀਂ ਯੂ ਵੈਂਟ ਥਰੂ ਦਿਸ experience, right? ਤੁਸੀਂ ਕਿਸੇ ਨਾਲ ਰਹਿ ਰਹੇ ਸੀ, ਤੁਹਾਡੀ society ਨੂੰ you're known as that, that's your family unit, ਉਹ family unit breakdown ਹੋ ਗਿਆ। so ਉਹ ਕਾਫੀ ਟਾਈਮ ਲੱਗਦਾ ਉਹਨੂੰ heal ਕਰਦੇ ਆ, ਆਪਣੇ ਆਪ ਨੂੰ heal ਕਰਨੇ ਆ, to go through that process। so ਤੁਹਾਨੂੰ ਥੋੜੀ ਦੇਰ, again I don't want to use the word shit on radio, but sometimes you have to sit in your shit to just be like, hey look, this is what happened, you need to accept what happened, and then you have to be compassionate, so common humanity ਇਹੀ ਹੈ ਕਿ ਤੁਸੀਂ ਪਹਿਲੇ ਬੰਦੇ ਨਹੀਂ ਹੋ ਜਿਹਦੇ ਨਾਲ ਹੋਇਆ। so you are part of this experience around the world, you're not alone, it happens to a lot of people, especially in our community, it happens to everybody, but nobody wants to talk about it। so first you have to pull yourself together, right? ਇਹ concept ਹੈ ਕਿ you want to make sure how are you emotionally, are you okay, are you in a place ਕਿ ਤੁਸੀਂ ਅੱਗੋਂ ਦੂਸਰਾ ਰਿਲੇਸ਼ਨਸ਼ਿਪ 'ਚ ਜਾ ਸਕਦੇ ਹੋ, ਰਾਈਟ? ਫਿਰ ਉਸ ਤੋਂ ਬਾਅਦ ਜੇ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਕਿੱਥੇ ਹੋ, where you are sitting as a person, ਉਸ ਤੋਂ ਬਾਅਦ ਲੋਕਾਂ ਨੇ ਕਹਿੰਦੇ ਹੀ ਰਹਿਣਾ, but ਤੁਸੀਂ ਆਪਣੇ ਲਈ ਪਹਿਲੇ ਡਿਸਾਈਡ ਕਰਨਾ ਕਿ whether you're in a position to first of all be in that
big commitment type of relationship. ਤੇ ਦੂਸਰਾ, you have to be painfully honest, ਆਪਣੇ ਆਪ ਨਾਲ, ਕਿ ਪਹਿਲੇ ਹੋਇਆ ਸੀ ਤੇ ਕਿਉਂ ਹੋਇਆ, right? So second, ਜੇ ਇਹੋ ਜਿਹਾ ਕੋਈ issue ਹੁੰਦਾ ਹੈ, again, absent domestic violence, ਆਪਣੇ ਆਪ ਨੂੰ force ਨਹੀਂ ਕਰਨਾ ਚਾਹੀਦਾ in any relationship. Doesn't matter, ਦੂਸਰੀ ਵਾਰ ਹੈ, ਤੀਸਰੀ ਵਾਰ ਹੈ, ਚੌਥੀ ਵਾਰ ਹੈ. That shouldn't be the question. ਕਿਉਂਕਿ decision maker ਆਪਣੀ ਲਾਈਫ ਲਈ ਤੁਸੀਂ ਹੀ ਹੋ. Even though family ਦਾ pressure ਹੋ ਸਕਦਾ, society ਦਾ pressure ਹੋ ਸਕਦਾ ਹੈ. So you decided for yourself. ਮੈਂ ਅਕਸਰ ਨੁਸਰਤ ਫਤਿਹ ਅਲੀ ਖਾਨ ਦੀ ਕਵਾਲੀ ਬਾਰੇ ਸੁਣੀ ਆ, ਤੇ ਅੱਜ ਮੈਂ ਸੁਬਾਹ ਕੰਮ ਤੇ ਜਾਂਦੇ ਸੁਣ ਰਹੀ ਸੀ, ਤੇ ਉੱਥੇ ਇੱਕ ਕਵਾਲੀ ਉਹ ਕਹਿੰਦੇ ਉੱਥੇ ਹੋਣੇ ਤੁਹਾਡੇ ਅਮਲਾਂ ਦੇ ਹੋਣੇ ਨੇ ਨਿਬੇੜੇ. ਹਾਂਜੀ, ਸੋ ਜਿਸ ਵੇਲੇ ਤੁਸੀਂ ਜੋ ਵੀ ਤੁਹਾਡਾ ਰਿਲੀਜੀਅਸ ਬਿਲੀਵ ਹੋਵੇ ਜਾਂ ਤੁਹਾਡਾ ਜੋ ਵੀ ਫੇਥ ਹੈ, ਰਾਈਟ, ਐਟ ਦੀ ਐਂਡ ਆਫ ਦ ਡੇ, ਜਿਸ ਵੇਲੇ ਤੁਸੀਂ ਇਸ ਦੁਨੀਆ ਤੋਂ ਜਾਣਾ, ਤੁਹਾਡੇ ਨਾਲ ਕਿਸੇ ਨਹੀਂ ਜਾਣਾ, ਤੁਸੀਂ ਆਪਣੇ ਆਪ ਨਾਲ ਜਾਣਾ, ਤੁਸੀਂ ਆਪਣੇ ਕਰਮਾਂ ਨਾਲ ਜਾਣਾ. ਸੋ ਐਟ ਦੀ ਐਂਡ ਆਫ ਦ ਡੇ, ਰਿਸ਼ਤਾ ਤੁਹਾਡਾ ਜੋ ਵੀ ਹੈ, ਵੈਦਰ ਇਟਸ ਮੈਰਿਟਲ, ਬ੍ਰਦਰ ਔਰ ਸਿਸਟਰ ਹੋ, ਐਜ਼ ਅ ਡਾਟਰ ਹੋ, ਜੋ ਕੁਛ ਵੀ ਹੋ, ਉਹ ਦੁਨੀਆ 'ਚ ਤੁਸੀਂ ਨਿਭਾ ਰਹੇ ਹੋ, ਰਾਈਟ. ਐਟ ਦੀ ਐਂਡ ਆਫ ਦ ਡੇ ਤੁਹਾਡਾ ਆਪਣੇ ਆਪ ਨਾਲ ਰਿਸ਼ਤਾ ਜਿਹੜਾ ਹੈ ਉਹ ਮਜ਼ਬੂਤ ਹੋਣਾ ਚਾਹੀਦਾ. ਕੰਟੀਨਿਊਇੰਗ ਆਰ ਕਨਵਰਸੇਸ਼ਨ, ਸਤਿਵ ਜੀ, ਸਾਨੂੰ ਕਿਸੇ ਲਿਸਨਰ ਨੇ ਪੁੱਛਣਾ ਚਾਹਿਆ, ਕਹਿੰਦੇ ਕਿ ਇੱਕ ਵਨ ਸਾਈਡਡ ਡਿਵੋਰਸ ਹੋ ਜਾਂਦਾ ਆ, ਤੇ ਉਹ ਵਿਅਕਤੀ ਨੂੰ ਜਦੋਂ ਪੇਪਰ ਮਿਲ ਗਿਆ, ਉਹ ਇੰਡੀਆ ਜਾਂਦੇ ਆ, ਵਿਆਹ ਕਰਾ ਲੈਂਦੇ ਆ, ਕੀ ਉਹਨਾਂ ਦਾ ਵਿਆਹ ਉਹ ਵੈਲਿਡ ਹੋਊਗਾ? So the first thing is one-sided. At the Divorce Act ਦੇ ਅੰਡਰ ਜਿਸ ਵੇਲੇ ਅਸੀਂ ਸਰਵ ਕਰਨੇ ਆ ਡਿਵੋਰਸ ਦੀ ਕਲੇਮ, ਉਹ ਪ੍ਰੋਸੈਸ ਸਰਵਰ ਹੁੰਦਾ, ਜਿਹੜੀ ਥਰਡ ਪਾਰਟੀ ਹੁੰਦੀ ਹੈ, ਉਹ ਸਰਵ ਕਰਦੇ ਆ. ਉਹ ਰਿਕੁਆਇਰਮੈਂਟ ਹੈ ਕਿ ਤੁਸੀਂ ਸਰਵ ਕਰਨਾ. ਸੋ ਜਿਸ ਵੇਲੇ ਤੁਹਾਨੂੰ ਡਿਵੋਰਸ ਦੇ ਡਾਕੂਮੈਂਟ ਮਿਲਦੇ ਆ ਇਨ ਅਲਬਰਟਾ, ਜੇ ਪ੍ਰੋਵਿੰਸ ਦੇ ਅੰਦਰ ਹੀ ਕੋਈ ਦੂਸਰਾ ਬੰਦਾ ਰਹਿ ਰਿਹਾ, ਤਾਂ ਤੁਹਾਡੇ ਕੋਲ 20 ਦਿਨ ਹੁੰਦੇ ਆ ਜਿਹਦੇ ਵਿੱਚ ਤੁਸੀਂ ਜਵਾਬ ਫਾਈਲ ਕਰਨਾ. ਉਹਨੂੰ ਕਹਿੰਦੇ ਆ ਸਟੇਟਮੈਂਟ ਆਫ ਡਿਫੈਂਸ. ਸੋ ਜੋ ਤੁਸੀਂ ਕਹਿ ਰਹੇ ਹੋ ਵਨ ਸਾਈਡਡ, ਜੇ ਤੁਹਾਨੂੰ ਮਿਲੇ ਆ ਡਾਕੂਮੈਂਟਸ, ਤੁਸੀਂ ਕੁਛ ਨਹੀਂ ਕੀਤਾ, what that means, ਜੇ ਦੂਸਰੇ ਪਾਰਟੀ ਦਾ ਵਕੀਲ ਹੈ ਜਾਂ ਆਪੇ ਉਹ ਪ੍ਰੋਸੈਸ ਕਰ ਰਿਹਾ, ਤੁਸੀਂ ਉਹਨਾਂ ਨੂੰ ਨੋਟ ਇਨ ਡਿਫਾਲਟ ਕਰ ਸਕਦੇ ਹੋ. ਸੋ ਦੈਟਸ ਦ ਬੈਸਟ ਥਿੰਗ ਫॉर ਅ ਲਾਇਰ ਔਰ ਫॉर ਦੀ ਅਦਰ ਪਰਸਨ, ਕਿਉਂਕਿ ਇਹਦਾ ਮਤਲਬ ਹੈ ਕਿ ਦੂਸਰੀ ਪਾਰਟੀ ਨੂੰ ਤੁਸੀਂ ਸਰਵ ਕੀਤਾ, ਪਰਸਨਲੀ ਸਰਵ ਕੀਤਾ, ਉਹਨਾਂ ਅੱਗੋਂ ਕੋਈ ਜਵਾਬ ਨਹੀਂ ਪਾਇਆ ਜਾਂ ਕੁਛ ਵੀ ਨਹੀਂ ਕੀਤਾ. what that means then is ਜੇ ਤੁਸੀਂ ਕਲੇਮੈਂਟ ਹੋ, ਰਾਈਟ, ਤੁਸੀਂ ਪਲੇਂਟਿਫ ਹੋ, ਫਿਰ ਤੁਸੀਂ ਜੋ ਕੁਛ ਵੀ ਕਰਨਾ ਸਕਦੇ ਹੋ, ਜਿਹੜੀ ਵੀ ਰੈਮੇਡੀ ਤੁਸੀਂ ਕੋਰਟ ਕੋਲੋਂ ਮੰਗ ਰਹੇ ਹੋ, ਤੁਹਾਨੂੰ ਦੇ ਦਿੰਦੇ ਆ. ਸੋ ਦੈਟਸ ਵਾਈ ਜੇ ਤੁਹਾਨੂੰ ਮਿਲਦੇ ਆ ਡਾਕੂਮੈਂਟਸ ਜਾਂ ਤੁਸੀਂ ਕਿਸੇ ਨੂੰ ਜਾਣਦੇ ਹੋ ਜਿਹਨੂੰ ਸਰਵ ਹੋਇਆ, ਰਾਈਟ ਅਵੇ ਉਹਨਾਂ ਨੂੰ ਕਹੋ ਕਿ ਤੁਸੀਂ ਕਿਸੇ ਵਕੀਲ ਨਾਲ ਗੱਲ ਕਰੋ, ਕਿਉਂਕਿ ਜੇ ਤੁਸੀਂ ਕੁਛ ਵੀ ਨਹੀਂ ਕਰਦੇ, ਦੈਨ ਉਹ ਫਿਰ ਪ੍ਰੋਸੀਡ ਕਰ ਲੈਂਦੇ ਆ ਤੁਹਾਡੀ ਇਨ ਯੋਰ ਐਬਸੈਂਸ, ਕਿਉਂਕਿ ਸਰਵ ਤੁਹਾਨੂੰ ਕਰ ਚੁੱਕਿਆ. ਐਂਡ ਦ ਪ੍ਰੋਬਲਮ ਇਜ਼, ਜੇ ਤੁਹਾਡੇ ਬੱਚੇ ਹੈ, ਜੇ ਕੋਈ ਸਪੋਰਟ ਦਾ ਇਸ਼ੂ ਹੈ, ਫॉर ਐਗਜ਼ਾਮਪਲ ਉਹ ਸੋਲ ਕਸਟਡੀ ਮੰਗ ਰਹੇ ਆ ਜਾਂ ਚਾਈਲਡ ਸਪੋਰਟ ਮੰਗ ਰਹੇ ਆ, ਉਹਨਾਂ ਵਿੱਚ ਗੈਸ ਪਾਇਆ ਕਿ ਕਿੰਨੀ ਤੁਹਾਡੀ ਇਨਕਮ ਹੈ, ਉਸ ਬੇਸਿਸ 'ਤੇ ਫਿਰ ਡਿਵੋਰਸ ਮਿਲ ਜਾਂਦਾ ਹੈ. ਸੋ ਜਸਟ ਸੇਇੰਗ ਕਿ ਹਾਂਜੀ ਮੈਂ ਕੁਛ ਨਹੀਂ ਕੀਤਾ, ਉਹ ਬੰਦੇ ਨੇ ਫਾਈਲ ਕੀਤਾ ਜਾਂ ਉਹਨੇ ਜੋ ਕੁਛ ਵੀ ਕੀਤਾ, ਮੈਂ ਕੁਛ ਕੀਤਾ ਹੀ ਨਹੀਂ, ਇਹ ਕਹਿਣ ਲਈ ਕਿ ਮੈਂ ਕੁਛ ਨਹੀਂ ਕੀਤਾ, that doesn't mean ਕਿ ਤੁਸੀਂ ਲੀਗਲੀ ਕੁਛ ਨਹੀਂ ਕਰਨਾ, ਰਿਸਪੌਂਡ ਨਹੀਂ ਕਰੋ, ਇਹਦਾ ਮਤਲਬ ਇਹ ਨਹੀਂ ਹੈ. ਸੋ ਹਾਂਜੀ, ਜੇ ਐਗਜ਼ਾਮਪਲ ਦਰਜ ਕੀਤੀ ਹੈ ਵਨ ਸਾਈਡਡ, ਸੋ ਦੈਟ ਮੀਨਸ ਜੇ ਇੱਕ ਪਾਰਟੀ ਨੇ ਫਾਈਲ ਕੀਤਾ, ਦੂਸਰੀ ਪਾਰਟੀ ਨੇ ਕੁਛ ਵੀ ਨਹੀਂ ਕੀਤਾ, ਡਿਵੋਰਸ ਗ੍ਰਾਂਟ ਹੋ ਗਿਆ, ਜਜਮੈਂਟ ਮਿਲ ਗਿਆ, ਦੈਨ ਤੁਸੀਂ ਲੀਗਲੀ ਆਰ ਅਲਾਊਡ ਟੂ ਰੀਮੈਰੀ. ਅੱਛਾ, ਉਹ ਕਰਾ ਸਕਦੇ ਆ ਵਿਆਹ ਜਿੱਥੇ ਵੀ ਜਾ ਕੇ. ਜੀ, ਥੋੜ੍ਹਾ ਜਿਹਾ ਹੁਣ ਇਹ ਵੀ ਕਰੀਏ ਕਿ ਕਿਉਂਕਿ ਹੁਣ ਰੀਮੈਰਿਜ ਕਰਨੀ, ਜਿਹਨੇ ਡਿਸਾਈਡ ਕੀਤਾ ਵਿਆਹ ਕਰਾਉਣਾ ਦੁਬਾਰਾ, ਉਹਦੇ ਕੋਲ ਆਲਰੇਡੀ ਹੁਣ ਕੁਛ ਪ੍ਰੋਪਰਟੀ ਐਕਿਊਮੂਲੇਟਿਡ ਹੈ, ਪਿਛਲੇ ਮੈਰਿਜ ਦੇ ਵਾਸਤੇ ਜਿਹੜੀਆਂ ਰਿਸਪੋਂਸਿਬਿਲਿਟੀਜ਼ ਸੀਗੀਆਂ, ਸਪੋਰਟ ਹੈ, ਉਹ ਹੋ ਗਈ ਹੋਈ, ਡਿਸਾਈਡ ਡਨ ਹੈ ਨਾ, ਡਿਵੋਰਸ ਪ੍ਰੋਪਰ ਹੋ ਚੁੱਕਿਆ ਹੋਇਆ, ਤੇ ਉਹ ਉਸ ਨੈਕਸਟ ਮੈਰਿਜ ਦੇ ਵਿੱਚ ਐਂਟਰ ਕਰਨ ਲੱਗਿਆ ਉਹ ਸੋਚਦੇ ਆ ਕਿ ਹੁਣ ਜੇ ਮੈਂ ਜਿਹਦੇ ਨਾਲ ਵਿਆਹ ਕਰਾਵਾਂ, ਮੇਰੇ ਨਾਲ ਕੋਈ ਧੋਖਾ ਨਾ ਕਰ ਜਾਵੇ, ਜਾਂ ਉਹ ਧਿਆਨ ਇਸ ਗੱਲੋਂ ਰੱਖਣਾ ਚਾਹੁੰਦੇ ਕਿ ਮੇਰੀ ਪ੍ਰੋਪਰਟੀ ਮੈਂ ਦੁਬਾਰਾ ਨਹੀਂ ਵੰਡਣੀ ਕਿਸੇ ਦੇ ਨਾਲ, ਬਿਕਾਜ਼ ਆਈ ਹੈਵ ਐਕਿਊਮੂਲੇਟਿਡ ਇਟ ਫॉर ਮਾਈ ਸੈਲਫ. ਦੂਸਰੇ ਦਾ ਯੋਗਦਾਨ ਕੋਈ ਨਹੀਂ ਵੀ ਸੀਗਾ, ਵਿਆਹ ਹੋ ਗਿਆ, ਰਹਿਣ ਲੱਗ ਗਏ ਰਿਲੇਸ਼ਨਸ਼ਿਪ 'ਚ, ਉਸ ਤੋਂ ਬਾਅਦ ਫਿਰ ਮੈਨੂੰ ਅੱਧੀ ਕਰਨੀ ਪਈ. ਆਈ ਡੋਂਟ ਵਾਂਟ ਦੈਟ. ਕੈਨ ਦੇ ਰਾਈਟ ਅ ਲੀਗਲ ਪੇਪਰ ਅਬਾਊਟ ਦੈਟ? ਹਾਂਜੀ, ਉਹਨੂੰ ਅਸੀਂ ਕਹਿੰਦੇ ਹਾਂ ਪ੍ਰੀਨਪ ਅਗਰੀਮੈਂਟ. ਤੁਸੀਂ ਉਹ ਡਰਾਫਟ ਕਰਵਾ ਸਕਦੇ ਹੋ, ਅਤੇ ਉਹਦੇ 'ਚ ਨਾਟ ਓਨਲੀ ਪ੍ਰੋਪਰਟੀ, ਤੁਸੀਂ ਸਪੋਰਟ ਵੀ ਕਹਿ ਸਕਦੇ ਹੋ ਕਿ ਤੁਸੀਂ ਸਪੋਰਟ, ਫॉर ਐਗਜ਼ਾਮਪਲ ਤੁਸੀਂ ਕਿਸੇ ਨਾਲ ਮੈਰਿਡ ਹੋ, ਮੈਰਿਜ ਤੁਹਾਡੀ ਹੋ ਗਈ ਹੈ, ਕਾਫੀ ਸਾਲ ਹੋ ਗਿਆ, ਦੂਸਰੀ ਪਾਰਟੀ ਕੰਮ ਨਹੀਂ ਸੀ ਕਰ ਰਹੀ, ਘਰ ਰਹਿ ਰਿਹਾ ਹੈ, ਘਰ ਦਾ ਘਰ ਨੂੰ ਵੇਖ ਰਿਹਾ, ਅਤੇ ਉਹਨਾਂ ਦੀ ਜਿਹੜੀ ਇੰਟਾਈਟਲਮੈਂਟ ਬਣਦੀ ਹੈ ਕੱਲ੍ਹ ਨੂੰ ਸਪੋਰਟ ਦੀ, ਸਪਾਊਸਲ ਸਪੋਰਟ ਦੀ, ਜਾਂ ਤੁਹਾਨੂੰ ਆਲਰੇਡੀ ਪਤਾ ਹੈ ਕਿ ਇੱਕ ਪਾਰਟੀ ਦੀ ਇਨਕਮ ਕਾਫੀ ਜ਼ਿਆਦਾ ਹੈ, ਦੂਸਰੀ ਦੀ ਕਮ ਹੈ, ਸੋ ਕੱਲ੍ਹ ਨੂੰ ਪ੍ਰੋਪਰਟੀ, ਨਾਟ ਓਨਲੀ ਪ੍ਰੋਪਰਟੀ, ਸਪੋਰਟ ਦੇ ਇਸ਼ੂ ਬਣ ਸਕਦੇ ਆ, ਉਹ ਸਾਰੇ ਤੁਸੀਂ ਪ੍ਰੀਨਪਚੁਅਲ ਐਗਰੀਮੈਂਟ ਉਹਨੂੰ ਕਹਿੰਦੇ ਆ, ਉਹ ਤੁਸੀਂ ਡਰਾਫਟ ਕਰਵਾ ਸਕਦੇ ਹੋ ਵਕੀਲ ਦੇ ਸਾਹਮਣੇ. ਦੋਵੇਂ ਪਾਰਟੀ ਸਾਈਨ ਕਰਦੀਆਂ ਨੇ, ਡਿਫਰੈਂਟ ਵਕੀਲ ਦੇ ਸਾਹਮਣੇ. ਸੋ ਦੈਟ ਇਜ਼ ਜਨਰਲੀ ਅ ਗੁੱਡ ਆਈਡੀਆ. ਦੇਅਰ ਇਜ਼ ਹਾਊਐਵਰ, ਤੁਸੀਂ ਰਾਈਟ ਨੂੰ ਕੱਲ੍ਹ ਨੂੰ, ਫॉर ਐਗਜ਼ਾਮਪਲ ਇਹ ਮੈਰਿਜ ਕਾਫੀ ਲੰਬੀ ਸੀ, ਸੋ ਬੇਸ਼ੱਕ ਤੁਸੀਂ ਵੇਵਰ ਫਾਈਲ ਕੀਤਾ, ਬਟ ਜੇ ਉਹ ਜਸਟ ਜਾਂ ਐਕੁਟੇਬਲ ਨਹੀਂ ਹੈ, ਕੋਰਟ ਡਜ਼ ਹੈਵ ਦ ਪਾਵਰ ਉਹਨੂੰ ਸੈਟ ਅਸਾਈਡ ਕਰ ਸਕਦੇ ਆ. ਜਨਰਲੀ ਕਰਦੇ ਨਹੀਂ ਹੈ, ਬਟ ਇਟਸ ਨਾਟ ਲਾਈਕ ਬੁਲਟ ਪ੍ਰੂਫ ਕਿ ਹਾਂਜੀ ਮੇਰਾ ਐਗਰੀਮੈਂਟ ਹੈ, ਤੁਸੀਂ ਜੋ ਮਰਜ਼ੀ ਕਰ ਲਓ, ਬਟ ਇਟ ਇਜ਼ ਡੈਫੀਨਿਟਲੀ ਅ ਗੁੱਡ ਆਈਡੀਆ ਕਿ ਤੁਸੀਂ ਉਹਨੂੰ ਡਰਾਫਟ ਕਰੋ ਜਾਂ
like before entering the relationship ਤੁਸੀਂ ਉਹ ਸਾਈਨ ਕਰਵਾ ਲਓ। ਓਕੇ, ਕੀ ਇਹ ਜਿਹੜੇ ਮੇਰੇ ਨਾਂ ਤੇ ਪ੍ਰਾਪਰਟੀ ਹੈ ਉਹਦੇ ਬਾਰੇ ਹੀ ਲਿਖਵਾਇਆ ਜਾ ਸਕਦਾ ਜਾਂ ਜਿਹੜੀ ਮੈਨੂੰ ਕੋਈ ਤੋਹਫੇ ਦੇ ਫਾਰਮ ਦੇ ਵਿੱਚ ਆਪਣੇ ਪੇਰੈਂਟਸ ਵੱਲੋਂ ਮਿਲੀ ਜਾਂ ਇਨਹੈਰਿਟ ਕੀਤੀ ਮੈਂ ਉਹਨੂੰ ਵੀ ਲਿਖਵਾਇਆ ਜਾ ਸਕਦਾ? ਐਵਰੀਥਿੰਗ, ਜੋ ਕੁਛ ਵੀ ਤੁਹਾਡੇ ਕੋਲ ਜੋ ਵੀ ਤੁਸੀਂ ਲਿਖਵਾਉਣਾ ਚਾਹੋ ਤੁਸੀਂ ਉਹਦੇ 'ਚ ਲਗਵਾ ਸਕਦੇ ਹੋ। ਅਗੇਨ caveat is ਕਿ ਉਹ legally binding ਹੋਵੇ, ਬਟ ਜਿਹੜਾ ਡਾਕੂਮੈਂਟ ਹੁੰਦਾ ਉਹਦੇ 'ਤੇ ਇੰਡੀਪੈਂਡੈਂਟ ਲੀਗਲ ਐਡਵਾਈਸ ਤੁਸੀਂ ਲੈਂਦੇ ਹੋ, ਦੋਵੇਂ ਜਾਣੇ ਲੈਂਦੇ ਆ ਡਿਫਰੈਂਟ ਵਕੀਲਾਂ ਕੋਲੋਂ। ਸੋ it doesn't mean ਕਿ ਤੁਹਾਡੇ ਨਾਂ 'ਤੇ ਹੀ ਜਿਹੜੀ ਪ੍ਰੋਪਰਟੀ ਹੈ, ਆਫ ਕੋਰਸ ਤੁਹਾਡੀ ਜੇ ਕੋਈ ਇਨਹੈਰੀਟੈਂਸ ਹੈ ਜਾਂ ਗਿਫਟਸ ਹੈ ਤੁਸੀਂ ਉਹ ਸਪੈਸੀਫਿਕਲੀ ਲਿਖਵਾ ਸਕਦੇ ਹੋ। ਕਈ ਵਾਰੀ ਸੈਕਿੰਡ ਮੈਰਿਜ ਲਈ ਫਰੋਮ ਦ ਪ੍ਰੀਵੀਅਸ ਮੈਰਿਜ ਇੱਕ ਪਰਸਨ ਚਾਹ ਰਿਹਾ ਹੁੰਦਾ ਕਿ ਆਈ ਵਾਂਟ ਟੂ ਰੀਮੈਰੀ, ਅਦਰ ਪਰਸਨ ਜਿਹੜਾ ਕਿ ਬੱਚਿਆਂ ਨੂੰ ਸੰਭਾਲ ਰਿਹਾ ਹੋਵੇ ਬੱਚਿਆਂ ਦੇ ਥਰੂ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦੇ ਆ ਕਿ ਆਪਣੇ ਡੈਡ ਨੂੰ ਕਹੋ ਕਿ ਵਿਆਹ ਨਾ ਕਰਾਈਓ, ਜਾਂ ਕਿਸੇ ਨਾ ਕਿਤੇ ਬੈਰੀਅਰ ਬਣਨ ਦੀ ਕੋਸ਼ਿਸ਼ ਕਰ ਰਿਹਾ। ਫਰਸਟ ਪਾਰਟਨਰ ਜਿਹੜਾ ਬੱਚਿਆਂ ਦੇ ਥਰੂ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਆਪਣੇ ਡੈਡ ਜਾਂ ਆਪਣੇ ਮੋਮ ਨੂੰ ਕਹੀਓ ਕਿ ਦੂਸਰੀ ਮੈਰਿਜ ਨਾ ਕਰਾਉਣ, ਨਹੀਂ ਤਾਂ ਬੱਚੇ ਇਹ ਕਹਿ ਦਿਓ ਕਿ ਮੈਂ ਤੁਹਾਨੂੰ ਨਹੀਂ ਦੇਖਣਾ ਚਾਹੁੰਦਾ, ਯੂ ਆਰ ਅ ਬੈਡ ਮੋਮ। ਬੱਚਿਆਂ ਕੋਲੋਂ ਇੱਦਾਂ ਦੀ ਗੱਲ ਕਹਾ ਲੈਣਾ, ਔਰ ਯੂ ਆਰ ਅ ਬੈਡ ਡੈਡ। ਫਰਸਟ ਆਫ ਆਲ ਇਹ ਗਲਤ ਹੈ, ਰਾਈਟ? ਤੁਸੀਂ ਐਗਜ਼ਾਮਪਲ ਹੀ ਗਲਤ ਹੈ ਕਿ ਤੁਸੀਂ ਬੱਚਿਆਂ ਨੂੰ ਯੂਜ਼ ਕਰ ਰਹੇ ਹੋ। ਆਪਣਾ ਜੋ ਵੀ ਥੋੜ੍ਹਾ ਐਂਗਰ ਜਾਂ ਫਰਸਟ੍ਰੇਸ਼ਨ ਹੈ ਕਿ ਰਿਲੇਸ਼ਨਸ਼ਿਪ ਵਰਕਆਊਟ ਨਹੀਂ ਹੋਇਆ, ਉਹ ਤੁਸੀਂ ਨਾ ਬੱਚਿਆਂ ਦੇ ਥਰੂ ਅੱਗੋਂ ਟਰਾਂਸਲੇਟ ਕਰਵਾ ਰਹੇ ਹੋ, ਦੂਸਰੇ ਪਾਰਟਨਰ ਨੂੰ ਮੈਸੇਜ ਪਹੁੰਚਾ ਰਹੇ ਹੋ। ਸ਼ੋਰ ਮੈਰਿਜ ਡਿਡਨਟ ਵਰਕ ਆਊਟ, ਯੂ ਆਰ ਡਿਵੋਰਸਡ ਜਾਂ ਸੈਪਰੇਟਡ, ਜੋ ਵੀ ਤੁਹਾਡਾ ਸਿਚੁਏਸ਼ਨ ਹੈ, both adults know that। ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਤੁਸੀਂ ਐਜ਼ ਅ ਪ੍ਰਾਇਓਰਿਟੀ ਯੂਜ਼ ਕਰੋ ਕਿ ਉਹ ਡਿਪੈਂਡੈਂਟ ਹੈ, ਤੁਹਾਡੇ 'ਤੇ ਡਿਪੈਂਡੈਂਟ ਹੈ, ਤੁਹਾਡੇ ਦੋਵੇਂ ਐਡਲਟਸ 'ਤੇ ਡਿਪੈਂਡੈਂਟ ਹੈ, ਉਹਨਾਂ ਦੀ ਗਰੋਥ ਰਹੀ, ਰਾਈਟ? ਸੋ ਕੋਰਟਸ ਜਿਹੜੀਆਂ ਹੁੰਦੀਆਂ ਨੇ ਉਹ ਵੇਖਦੀਆਂ ਕਿ ਬੱਚਿਆਂ ਦੇ ਬੈਸਟ ਇੰਟਰਸਟ ਕੀ ਹੈ। ਸੋ ਅਗੈਨ ਬੱਚਿਆਂ ਨੂੰ ਤੁਸੀਂ ਕਦੇ ਵੀ ਯੂਜ਼ ਨਾ ਕਰੋ, ਬੱਚੇ ਯੂਜ਼ ਲਈ ਨਹੀਂ ਹੈ, ਰਾਈਟ? ਉਹ ਤੁਸੀਂ ਡਿਸਾਈਡ ਕੀਤਾ ਕਿ ਉਹ ਆਪੇ ਦੁਨੀਆ 'ਚ ਨਹੀਂ ਆਏ, ਤੁਸੀਂ ਫੈਸਲਾ ਲਿਆ ਸੀ, ਉਹ ਦੁਨੀਆ 'ਤੇ ਤੁਹਾਡੇ ਥਰੂ ਆਏ ਆ, ਅਤੇ ਤੁਹਾਡੀ ਜ਼ਿੰਮੇਦਾਰੀ ਹੈ ਉਹਨਾਂ 'ਤੇ ਉਹਨਾਂ ਨੂੰ ਰੇਜ਼ ਕਰਨਾ ਹੈ, ਕਿੰਝ ਰੇਜ਼ ਕਰਨਾ। ਅਕਸਰ ਸਾਡੀ ਕਮਿਊਨਿਟੀ ਵਿੱਚ ਹੁੰਦਾ ਕਿ ਉਹ ਕਹਿੰਦਾ ਹੈ ਕਿ ਹਾਂਜੀ ਆ ਫੈਸਲਾ ਜਿਹਨੇ ਵੀ ਲਿਆ ਸੀ ਬੱਚਿਆਂ ਨਾਲ ਤਾਂ ਸਫ਼ਰ ਕਰਨਾ ਹੀ ਕਰਨਾ, ਹੁਣ ਜੋ ਹੋ ਰਿਹਾ ਉਹਨਾਂ ਦਾ ਸਫ਼ਰ ਕਰਨਾ ਹੀ ਕਰਨਾ। ਨੋ ਦੇ ਡੋਂਟ। ਕਿਡਸ ਜਿਹੜੇ ਹੁੰਦੇ ਆ ਦੇ ਆਰ resilient, right? So ਬੱਚਿਆਂ ਨੂੰ ਤੁਸੀਂ ਐਕਸਪਲੇਨ ਕਰੋ ਇਨ ਅ ਚਾਈਲਡ, ਉਹਨਾਂ ਦੀ ਏਜ ਲੈ ਕੇ, ਏਜ ਅਪਰੋਪਰੀਏਟਲੀ, ਕਿ ਹਾਂਜੀ ਉਹਨਾਂ ਨੂੰ ਤੁਸੀਂ ਦੱਸੋ ਕਿ ਹਾਂਜੀ ਪਹਿਲੇ ਫੋਰ ਐਗਜ਼ਾਮਪਲ ਇੱਕ ਐਗਜ਼ਾਮਪਲ ਅਸੀਂ ਦਿੰਦੇ ਆਪਣੇ ਕਲਾਇੰਟਸ ਨੂੰ ਇਜ਼ ਦੈਟ ਕਿ ਤੁਹਾਡੀ ਜਿਹੜਾ ਟਰੀ ਤੁਸੀਂ ਐਕਸਪਲੇਨ ਕਰਦੇ ਹੋ ਆਪਣੀ ਲਾਈਫ ਦਾ। ਸੋ ਤੁਸੀਂ ਐਕਸਪਲੇਨ ਕਰੋਗੇ, ਲੁੱਕ ਪਹਿਲੇ ਮੇਰੀ ਲਾਈਫ ਇਸ ਡਾਇਰੈਕਸ਼ਨ 'ਤੇ ਜਾ ਰਹੀ ਸੀ, ਮੈਂ ਇੱਥੇ ਸਕੂਲ ਗਿਆ, ਇੱਥੇ ਪੜ੍ਹਿਆ ਲਿਖਿਆ, ਫਿਰ ਮੈਂ ਇੱਥੇ ਯੂਨੀਵਰਸਿਟੀ ਗਿਆ, ਫਿਰ ਮੇਰਾ ਇੰਟਰੋਡਕਸ਼ਨ ਹੋਇਆ ਤੇਰੀ ਮਾਂ ਨਾਲ ਜਾਂ ਫਾਦਰ ਨਾਲ, ਲੇਕਿਨ ਉਹ ਸਾਡੀ ਅਸੀਂ ਡਿਸਾਈਡ ਕੀਤਾ ਕਿ ਹੇ ਲੋਕ ਅਸੀਂ ਦੁਨੀਆ 'ਚ ਤੁਹਾਨੂੰ ਲਿਆਉਣਾ। ਸੋ ਐਕਸਪਲੇਨ ਟੂ ਦੈਮ, ਉਹ ਜਿਹੜੀ ਟਰਮਸ ਅੰਡਰਸਟੈਂਡ ਕਰ ਸਕਣ ਕਿ ਹਾਂਜੀ ਤੁਹਾਡੀ ਲਾਈਫ ਟ੍ਰੈਜੈਕਟਰੀ ਕੀ ਸੀ। ਸ਼ੋਰ ਹਾਂਜੀ ਥੋੜ੍ਹੀ ਦੇਰ, ਜਿੰਨੀ ਦੇਰ ਵੀ ਤੁਹਾਡੀ ਮੈਰਿਜ ਰਹੀ ਹੈ ਅਸੀਂ ਇਕੱਠੇ ਰਹੇ, ਲੇਕਿਨ ਤੁਸੀਂ ਸਾਡੇ ਨਾਲ ਆਏ, ਜਾਂ ਲੇਕਿਨ ਜਿੰਝ ਵੀ ਤੁਸੀਂ ਐਕਸਪਲੇਨ ਕਰਦੇ ਹੋ ਉਹਨਾਂ ਦੀ ਬਰਥ, ਫਿਰ ਉਸ ਤੋਂ ਬਾਅਦ ਟ੍ਰੈਜੈਕਟਰੀ ਥੋੜ੍ਹੀ ਬਦਲ ਗਈ ਆ। ਹੁਣ ਲਾਈਕ ਹਸਬੈਂਡ ਜਾਂ ਵਾਈਫ ਦੀ ਜੋ ਕੁਛ ਵੀ ਲਾਈਫ ਹੈ, ਲਾਈਕ ਐਕਸਪਲੇਨ ਟੂ ਦੈਮ ਇਨ ਅ ਵੇ ਦੈਟ ਦੇ ਅੰਡਰਸਟੈਂਡ। ਤੁਸੀਂ ਜੇ ਉਹਨਾਂ ਨੂੰ ਕਹਿੰਦੇ ਹੋ ਕਿ ਹਾਂਜੀ ਡਿਵੋਰਸ ਹੋ ਗਿਆ, ਉਹਨਾਂ ਨੂੰ ਸ਼ਾਇਦ ਪਤਾ ਵੀ ਨਾ ਹੋਵੇ ਕਿ ਡਿਵੋਰਸ ਕੀ ਹੈ, ਹੁੰਦਾ ਕੀ ਹੈ। ਰੀਮੈਰਿਜ ਤੁਸੀਂ ਕਹਿ ਰਹੇ ਹੋ ਕਿ ਹਾਂਜੀ ਉਹਨੂੰ ਕਹੋ ਕਿ ਰੀਮੈਰਿਜ ਨਾ ਕਰੇ, ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਰੀਮੈਰਿਜ ਹੈ ਕੀ। ਲਾਈਕ ਇਟ ਡਿਪੈਂਡਸ ਔਨ ਉਹਨਾਂ ਦੀ ਕੀ ਏਜ ਹੈ, ਉਹਨਾਂ ਦਾ ਕੌਨਸੈਪਟ ਨੂੰ ਅੰਡਰਸਟੈਂਡ ਕਰਦੇ ਆ ਜਾਂ ਨਹੀਂ ਕਰਦੇ ਆ। ਸੋ ਇਟਸ ਰੋਂਗ ਟੂ ਬੱਚਿਆਂ ਨੂੰ ਇਸਤੇਮਾਲ ਕਰਨਾ। ਤੁਹਾਡੇ ਜੋ ਵੀ ਇਸ਼ੂ ਹੈ ਤੁਸੀਂ ਫਿਗਰ ਆਊਟ ਕਰੋ, ਐਂਡ ਦੇਰ ਇਜ਼ ਵੇਰੀਅਸ ਵੇਜ਼ ਟੂ ਡੂ ਇਟ, ਰਾਈਟ? ਇੱਕ ਹੋਰ ਸਦਫ, ਆਪਣੀ ਕਮਿਊਨਿਟੀ ਦੇ ਵਿੱਚ ਕੁਝ ਮੈਂਬਰਸ, ਸੋਚੋ ਜੇ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਡਿਵੋਰਸੀ ਹੈ, ਐਂਡ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੇਰੇ ਬੱਚੇ ਜਾਂ ਬੱਚੀ ਨੂੰ ਅਸੀਂ ਸੰਭਾਲ ਲਵਾਂਗੇ। ਪੇਰੈਂਟਸ ਇਹ ਕਹਿੰਦੇ ਆ ਕਿ ਨਾਨਕੇ ਰਹਿ ਲਏਗਾ ਬੇਟਾ ਜਾਂ ਬੇਟੀ, ਤੂੰ ਵਿਆਹ ਕਰਾ ਲੈ ਅਤੇ ਤੂੰ ਆਪਣੀ ਲਾਈਫ 'ਚ ਮਸਰੂਫ ਹੋ ਜਾ। ਇਹ ਰੀਮੈਰਿਜ ਵਾਸਤੇ ਸਾਡੀਆਂ ਫੈਮਲੀਜ਼ ਅਜਿਹੀ ਗੱਲ ਕਹਿ ਦਿੰਦੀਆਂ। ਇੱਦਾਂ ਕਰ ਸਕਦੇ ਆ? ਕਰਨੇ ਨੂੰ ਤੁਸੀਂ ਜੋ ਕੁਛ ਵੀ ਕਰ ਸਕਦੇ ਹੋ, ਵੈਦਰ ਉਹ ਠੀਕ ਹੈ ਜਾਂ ਨਹੀਂ, ਰਾਈਟ? ਸੋ ਲੀਗਲੀ ਸਪੀਕਿੰਗ ਅਗੈਨ ਐਜ਼ ਅ ਪੇਰੈਂਟ ਤੁਸੀਂ ਗਾਰਡੀਅਨ ਹੋ, ਬੱਚੇ ਤੁਹਾਡੀ ਰਿਸਪੋਂਸਿਬਿਲਿਟੀ ਆ, ਰਾਈਟ? ਤੁਸੀਂ ਉਹਨੂੰ ਅੱਗੋਂ ਕਿਸੇ ਹੋਰ ਪਾਸੇ ਛੱਡ ਕੇ ਆ ਰਹੇ ਹੋ, ਬੱਚਿਆਂ ਦੇ ਇੰਟਰਸਟ ਨਹੀਂ ਹੈ। ਫੋਰ ਐਗਜ਼ਾਮਪਲ ਜੇ ਬੱਚਿਆਂ ਦੀ ਲਾਈਫ 'ਚੋਂ ਫਾਦਰ ਗਿਆ ਜਾਂ ਮਦਰ ਗਈ ਹੈ, ਨਾ ਤੁਸੀਂ ਕਹਿੰਦੇ ਕਿ ਹਾਂਜੀ ਤੁਸੀਂ ਹੁਣ ਆਲ ਟੂਗੈਦਰ ਕਿਸੇ ਹੋਰ ਫੈਮਿਲੀ ਨਾਲ ਰਹਿਣਾ ਸ਼ੁਰੂ ਕਰ ਦਿਓ ਅਤੇ ਤੁਸੀਂ ਵੀ ਪਿਕਚਰ 'ਚ ਰਿਮੂਵ ਹੋ ਜਾਓ। ਸੋ ਹਾਊ ਟਰਾਮਾਟਾਈਜ਼ਿੰਗ ਕੈਨ ਇਟ ਬੀ ਫॉर ਦ ਚਾਈਲਡ? ਫੋਰ ਐਗਜ਼ਾਮਪਲ ਅਸੀਂ ਕੋਈ ਕਹਿੰਦੇ ਹਾਂ ਕਿ ਹਾਂਜੀ ਹਸਬੈਂਡ ਸੀ, ਉਹ ਘਰ 'ਚ ਨਹੀਂ ਹੈ, ਘਰ 'ਚ ਟੁਰ ਗਿਆ ਫॉर ਵਟਐਵਰ ਰੀਜ਼ਨ। ਵਾਈਫ ਸੀ, ਹੁਣ ਵਾਈਫ ਕਹਿੰਦੇ ਕਿ ਹਾਂਜੀ, ਜਾਂ ਵਾਈਫ ਦੇ ਪੇਰੈਂਟਸ ਕਹਿ ਰਹੇ ਕਿ ਹਾਂਜੀ ਬੱਚਾ ਹੁਣ ਸਾਡੇ ਕੋਲ ਰਹਿਣ ਦਿਓ, ਤੂੰ ਜਾ ਕੇ ਆਪਣੀ ਲਾਈਫ ਸ਼ੁਰੂ ਕਰ ਲੈ। ਇਹਦੇ 'ਚ ਬੱਚੇ ਦੀ ਤਾਂ ਕੋਈ ਗਲਤੀ ਨਹੀਂ, ਜੋ ਕੁਛ ਵੀ ਹੋਇਆ ਐਜ਼ ਐਨ ਐਡਲਟ ਤੁਸੀਂ ਫੈਸਲੇ ਕੀਤੇ ਆ। ਸੋ ਯੂ ਕੈਂਟ ਨਾਓ, ਇਟਸ ਨਾਟ ਇਨ ਦ ਚਾਈਲਡਸ ਬੈਸਟ ਇੰਟਰਸਟ ਕਿ ਤੁਸੀਂ ਚਾਈਲਡ ਕੋਲੋਂ ਪਹਿਲੇ ਇੱਕ ਪ੍ਰਾਇਮਰੀ ਰੋਲ ਮਾਡਲ ਹੁੰਦੇ ਆ, ਰਾਈਟ? ਦੋ ਜਾਣੇ ਜੇ ਨਿਊਕਲੀਅਰ ਫੈਮਿਲੀ ਆ, ਇੱਕ
ਪੇਰੈਂਟ ਚਲਾ ਗਿਆ ਨਾ ਉਹਨਾਂ ਕੋਲ ਤੁਸੀਂ ਉਹਨਾਂ ਦਾ ਘਰ ਵੀ ਲੈ ਲਓ ਅਤੇ ਅੱਗੋਂ ਕਹਿ ਦਿਓ ਕਿ ਹਾਂਜੀ ਤੂੰ ਵੀ ਵਿੱਚੋਂ ਟੁੱਟ ਜਾ ਸੋ ਜਸਟ ਇਮੈਜਿਨ ਉਹ ਬੱਚੇ ਦੀ ਲਾਈਫ ਕੀ ਹੋਏਗੀ ਪਲੱਸ ਦੇ ਡੋਂਟ ਅੰਡਰਸਟੈਂਡ ਉਹ ਤੇ ਅਬੈਂਡਨ ਫੀਲ ਕਰਨਗੇ ਸੋ ਅਗੇਨ ਡਿਪੈਂਡਿੰਗ ਔਨ ਲੈਵਲ ਆਫ ਮੈਚੋਰਿਟੀ ਉਹਨਾਂ ਦੀ ਲਾਈਫ ਕੀ ਹੈ ਇਟਸ ਲਾਈਫ ਇਜ਼ ਜਸਟ ਨਾਟ ਅਬਾਊਟ ਕਿ ਤੁਸੀਂ ਪਹਿਲੇ ਕਿਸੇ ਦੀ ਵਾਈਫ ਸੀ ਜਾਂ ਹਸਬੈਂਡ ਸੀ ਅਤੇ ਨਾਓ ਪ੍ਰੋਗਰੈਸ ਤਾਂ ਹੀ ਹੋਣੀ ਹੈ ਕਿ ਜਦੋਂ ਅੱਗੇ ਤੁਹਾਨੂੰ ਦੁਬਾਰਾ ਟਾਈਟਲ ਦਿੱਤਾ ਜਾਣਾ ਕਮਿਊਨਿਟੀ ਵਿੱਚ ਨੋ ਨਾਓ ਵਟ ਯੂ ਆਰ ਫਸਟ ਆਫ ਆਲ ਇਜ਼ ਯੂ ਆਰ ਅ ਫਾਦਰ ਐਂਡ ਯੂ ਆਰ ਅ ਮਦਰ ਤੁਹਾਡੀ ਜ਼ਿੰਮੇਦਾਰੀ ਆ ਇਸ ਵੇਲੇ ਇਸ਼ਾਨ ਸਾਡੇ ਨਾਲ ਫੋਨ ਲਾਈਨ ਤੇ ਨੇ ਮੇਰੀ ਬੇਟੀ ਨੂੰ 5 ਸਾਲ ਪਹਿਲੇ ਡਿਵੋਰਸ ਹੋਈ ਸੀ ਇੱਕ ਬੇਟੀ ਉਹਨਾਂ ਦੀ ਲੀਗਲੀ ਡਿਵੋਰਸ ਹੋ ਗਈ ਕੈਨੇਡਾ ਦੇ ਵਿੱਚ ਹੁਣ ਉਹ ਪ੍ਰਾਪਰਟੀ ਲੈਣਾ ਚਾਹੁੰਦੀ ਹੈ ਆਇਆ ਉਸ ਪ੍ਰਾਪਰਟੀ 'ਚ ਉਹਦਾ ਜਿਹੜਾ ਪੁਰਾਣਾ ਡਾਈਵੋਰਸ ਹੋ ਗਿਆ ਹਸਬੈਂਡ ਉਹਦਾ ਕੋਈ ਇਨਵੋਲਵਮੈਂਟ ਤਾਂ ਨਹੀਂ ਹੋਏਗੀ ਨੋ ਹੋਣੀ ਨਹੀਂ ਚਾਹੀਦੀ ਜੇ ਡਿਵੋਰਸ ਜਜਮੈਂਟ ਜਾਂ ਸੈਪਰੇਸ਼ਨ ਐਗਰੀਮੈਂਟ ਇਨ ਪਲੇਸ ਹੈਗਾ ਡਿਵੋਰਸ ਜਜਮੈਂਟ ਹੋਵੇ ਤੇ ਫॉर ਸ਼ੋਰ ਤੁਸੀਂ ਕਹਿ ਰਹੇ ਹੋ 5 ਸਾਲ ਹੋ ਗਏ ਆ ਸੋ ਨੋ ਕੋਈ ਇੰਟਾਈਟਲਮੈਂਟ ਨਹੀਂ ਹੋਣੀ ਚਾਹੀਦੀ ਜੇ ਤੁਹਾਡੀ ਬੇਟੀ ਮੋਸਟ ਲਾਈਕਲੀ ਐਡਲਟ ਹੈ ਸੋ ਫॉर ਨੋ ਉਂਝ ਵੀ ਜੇ ਤੁਸੀਂ ਪ੍ਰਾਪਰਟੀ ਲੈ ਕੇ ਦੇ ਰਹੇ ਹੋ ਤੁਹਾਡਾ ਕੋਈ ਬੱਚਾ ਮਾਈਨਰ ਹੈ ਤੇ ਤੁਸੀਂ ਟਰਸਟ ਹੁੰਦਾ ਉਹ ਸੈਟਅਪ ਕਰ ਸਕਦੇ ਹੋ ਬੱਚੇ ਲਈ ਟਾਈਟਲ ਜਿਹੜਾ ਹੁੰਦਾ ਜੇ ਤੁਹਾਡਾ ਕੋਈ ਰੀਅਲ ਸਟੇਟ वकील है वो थानू ज़्यादा मालूमात दे सकते हैं पर तुम रजिस्टर कर सकते हो टाइटल के खिलाफ सदफ जी अभी और कुछ इंपॉर्टेंट इन्फॉर्मेशन अगर आपको लगता है कि ये ज़रूरी है कॉमन एग्जाम्पल जी आँदी है साढ़े कोल इज़ जनरली डोमैस्टिक वायलेंस सो अगैन जे तुसी परपट्रेटर सी जे तुसी एक्चुअली is the person ਜਿਹੜਾ perpetrator ਹੋ ਜਾਂ like you know commit ਕਰ ਰਹੇ ਹੋ ਸਭ ਕੁਛ ਤੁਹਾਡਾ ਵੀ ਰਿਲੇਸ਼ਨਸ਼ਿਪ ਐਂਡ ਹੋਇਆ so what you should do is ਇਹ ਨਹੀਂ ਕਿ ਹਾਂਜੀ ਉਹਦੀ ਗਲਤੀ ਸੀ ਇਹ ਸਭ ਕੁਛ ਹੋ ਗਿਆ you need to sit down and again sit with your issues ਜੇ ਤੁਹਾਨੂੰ ਇਸ਼ੂ ਹੈ ਐਂਗਰ ਮੈਨੇਜਮੈਂਟ ਦਾ ਜੇ ਤੁਹਾਨੂੰ ਕੋਈ ਇਸ਼ੂ ਹੈ ਡਰਿੰਕਿੰਗ ਦਾ ਜੇ ਤੁਹਾਨੂੰ ਇਸ਼ੂ ਹੈ ਕੋਈ ਲਾਈਕ ਯੂ ਨੋ ਹੈਲਥ ਐਡਿਕਸ਼ਨ ਦਾ ਉਹਦੇ ਲਈ ਤੁਸੀਂ ਆਪਣੀ ਪਹਿਲੇ ਫਿਗਰ ਆਊਟ ਕਰੋ ਕਿ ਉਹਨੂੰ ਮੈਂ ਹੱਲ ਕਿੰਝ ਕਰਨਾ ਕਿਉਂਕਿ ਹੁਣ ਇੱਕ ਰਿਲੇਸ਼ਨਸ਼ਿਪ ਤਾਂ ਚਲੋ ਤੁਹਾਡਾ ਐਂਡ ਹੋਇਆ ਇਸ ਵਜ੍ਹਾ ਤੋਂ ਦੂਸਰਾ ਰਿਲੇਸ਼ਨਸ਼ਿਪ ਵੀ ਅਗੈਨ ਤੁਸੀਂ ਇਹ ਨਹੀਂ ਬਾਅਦ 'ਚ ਕਹਿ ਸਕਦੇ ਕਿ ਹਾਂਜੀ ਪਹਿਲੇ ਉਹਦੀ ਗਲਤੀ ਐ ਸੀ ਹੁਣ ਇਹਦੀ ਗਲਤੀ ਹੈਗੀ ਹੈ ਗਲਤੀ ਤੁਹਾਡੇ 'ਚ ਹੈ ਤੁਸੀਂ ਆਪਣੇ ਆਪ ਨੂੰ ਜਿਹੜਾ ਇਸ਼ੂ ਸੀ ਉਹ ਰਿਜ਼ੋਲਵ ਨਹੀਂ ਕੀਤਾ ਸੋ ਯੂ ਨੀਡ ਟੂ ਸਿਟ ਵਿਦ ਯੋਰ ਓਨ ਇਸ਼ੂਜ਼ ਫਰਸਟ ਫਿਗਰ ਆਊਟ ਕਿ ਹਾਂਜੀ ਪਹਿਲੇ ਜੇ ਕੁਛ ਗਲਤ ਹੋਇਆ ਜਾਂ ਖਰਾਬ ਹੋਇਆ ਤਾਂ ਕਿਉਂ ਹੋਇਆ ਡੂ ਆਈ ਨੀਡ ਟੂ ਵਰਕ ਔਨ ਮਾਈ ਸੈਲਫ ਸੋ ਉਹ ਸੈਲਫ ਰਿਫਲੈਕਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਇਹ ਕਹਿਣਾ ਕਿ ਹਾਂਜੀ ਇਹ ਮਸਲਾ ਸੀ ਹੁਣ ਦੂਸਰੇ ਦਾ ਵੀ ਮਸਲਾ ਕਿਉਂਕਿ ਜਿਹੜੇ ਮਸਲੇ ਆ ਜੋ ਉੱਥੇ ਹੀ ਰਹਿਣੇ ਆ ਮਸਲੇ ਹੱਲ ਨਹੀਂ ਕਰਨੇ ਚੇਂਜਿੰਗ ਦਾ ਪਾਰਟਨਰ ਇਜ਼ ਨਾਟ ਗੋਇੰਗ ਟੂ ਰਿਜ਼ੋਲਵ ਦੀ ਇਸ਼ੂਜ਼ ਜਦੋਂ ਰੀਮੈਰਿਜ ਹੋ ਗਈ ਦੂਸਰਾ ਵਿਆਹ ਹੋ ਗਿਆ ਦੋ ਜਣਿਆਂ ਨੇ ਵਿਆਹ ਕਰਾਇਆ ਇੱਕ ਜਣੇ ਦਾ ਹੋ ਸਕਦਾ ਪਹਿਲਾ ਵਿਆਹ ਹੋਵੇ ਥਿੰਗਸ ਆਰ ਡਿਫਰੈਂਟ ਦੋਹਾਂ ਦੀ ਹੀ ਰੀਮੈਰਿਜ ਹੋਵੇ ਆਲਸੋ ਥਿੰਗਸ ਆਰ ਡਿਫਰੈਂਟ ਅਤੇ ਦੋਹਾਂ ਨੇ ਜਿਨ੍ਹਾਂ ਨੇ ਰੀਮੈਰਿਜ ਕਰਾਈ ਆ ਉਹਨਾਂ ਦੇ ਪ੍ਰੀਵੀਅਸ ਮੈਰਿਜਸ ਤੋਂ ਬੱਚੇ ਹੋਣ ਉਹਦੇ ਨਾਲ ਵੀ ਸਿਚੁਏਸ਼ਨ ਜਿਹੜੀ ਹੈ ਡਿਫਰੈਂਟ ਹੁੰਦੀ ਹੈ ਹਰ ਇੱਕ ਡਾਇਨਾਮਿਕ ਨੂੰ ਖਿਆਲ ਦੇ ਵਿੱਚ ਰੱਖਣਾ ਪਊਗਾ ਐਗਜ਼ੈਕਟਲੀ ਐਂਡ ਆਈ ਥਿੰਕ ਦੀ ਅਦਰ ਥਿੰਗ ਇਜ਼ ਤੁਹਾਨੂੰ ਓਨੈਸਟ ਹੋਣਾ ਪੈਣਾ ਹੈ ਅੱਗੋਂ ਦੂਸਰੇ ਪਾਰਟਨਰ ਨਾਲ ਕਿ ਉਹਨੂੰ ਸਭ ਕੁਛ ਪਤਾ ਹੋਵੇ ਇੰਝ ਵੀ ਹੁੰਦਾ ਹੈ ਅਕਸਰ ਕਿ ਇੱਥੇ ਸਾਡੇ ਕੋਲ ਕਲਾਇੰਟਸ ਹੁੰਦੇ ਆ ਜਿਨ੍ਹਾਂ ਦੀ ਫॉर ਐਗਜ਼ਾਮਪਲ ਤੁਸੀਂ ਦਿੱਤੀ ਹੈ ਪਹਿਲੀ ਕਿ ਉਹਨਾਂ ਦੀ ਪਹਿਲੀ ਮੈਰਿਜ ਹੈ ਉਹਨਾਂ ਨੂੰ ਕੋਈ ਪਤਾ ਨਹੀਂ ਇੱਥੇ ਕੀ ਹੋ ਰਿਹਾ ਸੀ ਸੋ ਅਗੈਨ ਬੈਕ ਟੂ ਵਾਇਲੈਂਸ ਜੇ ਵਾਇਲੈਂਸ ਦਾ ਇਸ਼ੂ ਸੀ ਜੇ ਉਹ ਪਹਿਲੇ ਪਾਰਟਨਰ ਨੂੰ ਜੇ ਮਾਰ ਰਿਹਾ ਸੀ ਦੂਸਰੇ ਨੂੰ ਵੀ ਉਹਨੇ ਮਾਰਨਾ ਲਾਈਕ ਯੂ ਨੋ ਉਹਨੇ ਪਰਪਟਰੇਟਰ ਉਹੀ ਹੈ ਰਾਈਟ ਸੋ ਜਿਹੜਾ ਸੈਕਿੰਡ ਪਰਸਨ ਹੁੰਦਾ ਉਹਨੂੰ ਪਤਾ ਨਹੀਂ ਹੁੰਦਾ ਸੋ ਜੇ ਤੁਸੀਂ ਇਸ ਸਿਚੁਏਸ਼ਨ ਹੋ ਕੇ ਤੁਸੀਂ ਆਪਣੀ ਬੱਚਿਆਂ ਦੀ ਕੰਸੀਡਰ ਕਰ ਰਹੇ ਹੋ ਰੀਮੈਰਿਜ ਤੁਹਾਨੂੰ ਪਤਾ ਹੋਣਾ ਚਾਹੀਦਾ ਜਾਂ ਜਿਹਦੀ ਰੀਮੈਰਿਜ ਕਰਵਾ ਰਹੇ ਹੋ ਉਹਨੂੰ ਪਤਾ ਹੋਵੇ ਕਿ ਸਿਚੁਏਸ਼ਨ ਕੀ ਸੀ ਪਹਿਲੀ ਕਿਉਂਕਿ ਤੁਸੀਂ ਜੇ ਜਿਹਨੇ ਵਿਆਹ ਕਰਵਾਉਣਾ ਉਹਨੇ ਤੇ ਅਫਕੋਰਸ ਕਹਿਣਾ ਕਿ ਮੇਰੇ ਨਾਲ ਕੁਛ ਨਹੀਂ ਸੀ ਮਸਲਾ ਤੇ ਉਧਰ ਸੀ ਦੂਜੇ ਦੀ ਗਲਤੀ ਸੀ ਲਾਈਕ ਤੁਹਾਨੂੰ ਪਤਾ ਨਹੀਂ ਫੁੱਲ ਸਟੋਰੀ ਦਾ ਨਹੀਂ ਪਤਾ ਸੋ ਤੁਸੀਂ ਅਗੇਨ ਐਜੂਕੇਟਡ ਡਿਸੀਜਨ ਲਵੋ ਜੇ ਤੁਸੀਂ ਲੈ ਰਹੇ ਹੋ ਤੁਹਾਡੇ ਹੱਥ 'ਚ ਤੇ ਡੋਂਟ ਜਸਟ ਗੋ ਕਿ ਹਾਂਜੀ ਕੈਨੇਡਾ ਵੇਖ ਕੇ ਤੁਸੀਂ ਜਾਂ ਲਾਈਕ ਯੂ ਨੋ ਜੋ ਵੀ ਬੰਦੇ ਦਾ ਲਾਈਕ ਯੂ ਨੋ ਸਟੇਟਸ ਵੇਖ ਕੇ ਤੁਸੀਂ ਕਹਿ ਰਹੇ ਹੋ ਕਿ ਹਾਂਜੀ ਠੀਕ ਹੈ ਲਾਈਕ ਯੂ ਨੋ ਸਾਡਾ ਬੱਚਾ ਖੁਸ਼ ਰਹੇਗਾ ਇਟਸ ਨਾਟ ਆਲਵੇਜ਼ ਅਬਾਊਟ ਦੈਟ ਪਹਿਲੇ ਵੀ ਸਟੇਟਸ ਨਾਲ ਤਾਂ ਕੰਮ ਨਹੀਂ ਚੱਲਿਆ ਰਾਈਟ ਸੋ ਯੂ ਹੈਵ ਟੂ ਸੀ ਕਿ ਹਾਂਜੀ ਸਾਰੀ ਇਨਫੋਰਮੇਸ਼ਨ ਤੁਹਾਡੇ ਕੋਲ ਕੀ ਹੈ ਅਗੈਨ ਜੇ ਬੱਚੇ ਇਨਵੋਲਵ ਹੈ ਅਗੈਨ ਬੱਚਿਆਂ ਦੀ ਡੇ ਟੂ ਡੇ ਅਪਬ੍ਰਿੰਗਿੰਗ ਉਹ ਕਾਫੀ ਜ਼ਿਆਦਾ ਕੰਮ ਹੁੰਦਾ ਸੋ ਅਗੈਨ ਦੂਸਰੇ ਜੇ ਪਾਰਟੀ ਨੂੰ ਪਤਾ ਹੀ ਨਾ ਹੋਵੇ ਬੱਚੇ ਹੈਗੇ ਆ ਕਿੰਨੇ ਸਾਲ ਦੇ ਹੈ ਉਹ ਡੇ ਟੂ ਡੇ ਆਬਲੀਗੇਸ਼ਨ ਕੀ ਹੈ ਜਾਂ ਤੁਹਾਡਾ ਉਹਨਾਂ ਨਾਲ ਸਕੈਜੂਲ ਕੀ ਹੈ ਦੂਸਰਾ ਜੋ ਪਾਰਟਨਰ ਤੁਹਾਡੀ ਲਾਈਫ 'ਚ ਹੈਗਾ pick drop like you know ਦੂਸਰੀ ਪਾਰਟੀ ਉੱਥੇ ਹੋਣੀ ਹੈ so you can't just ignore some things and then just say ਕਿ ਹਾਂਜੀ it's gonna work out like you need to look at everything and then make an educated decision final words from you choose love doesn't mean ਕਿ romantic relationship ਹੀ ਹੈਗਾ right ਇੱਕ ਫਾਈਨਲ ਐਕਸਰਸਾਈਜ਼ ਮੈਂ ਤੁਹਾਨੂੰ ਕਹਿੰਦੀ ਹਾਂ ਜੇ ਤੁਸੀਂ ਕਿਧਰੇ ਬੈਠੇ ਹੋ ਤੇ ਆਪਣੀਆਂ ਅੱਖਾਂ ਬੰਦ ਕਰ ਲਓ ਰਾਈਟ ਆਪਣੇ ਹੱਥ 'ਤੇ ਤੁਸੀਂ ਲਾਈਕ ਆਪਣੇ ਹੱਥ put it on your lap and then just straighten your shoulders ਅਤੇ ਤੁਸੀਂ ਸੋਚੋ ਸਨ ਦੇ ਬਾਰੇ 'ਚ ਸਨ ਰੋਜ਼ ਚੜ੍ਹਦਾ ਕਈ ਵਾਰ ਬੱਦਲ ਹੁੰਦੇ ਆ ਅੱਜ ਬਰਫਬਾਰੀ ਹੋ ਰਹੀ ਹੈ ਸੋ ਸਨ ਨੇ ਇਹ ਨਹੀਂ ਕਹਿਣਾ ਕਿ ਮੈਂ ਚੜ੍ਹਨਾ ਨਹੀਂ ਸਨ ਚੜ੍ਹਿਆ ਤੁਹਾਨੂੰ ਬਸ ਨਜ਼ਰ ਨਹੀਂ ਆ ਰਿਹਾ ਸੋ ਜਸਟ ਲਾਈਕ ਦੈਟ ਲਾਈਕ ਯੂ ਨੋ ਲਾਈਫ ਵੀ ਤੁਹਾਡੀ ਇੰਝ ਹੀ ਹੈ
ਸਨ ਨੇ ਚੜ੍ਹਨਾ ਹੈ, ਦਿਨ ਰੋਜ਼ ਚੜ੍ਹਨਾ ਹੈ। ਸੋ ਤੁਸੀਂ ਆਪਣੇ ਆਪ ਲਈ ਸੋਚਣਾ ਹੈ ਕਿ ਮੇਰਾ ਅੱਜ ਦਾ ਦਿਨ ਕਿੰਝ ਗੁਜ਼ਰੇਗਾ। ਸ਼ੋਰ ਲਾਈਫ ਰੇਨ ਹੁੰਦੀ ਹੈ, ਬੱਦਲ ਹੁੰਦੇ ਹੈ, ਪਰ ਹਮੇਸ਼ਾ ਛਾਂ ਨਹੀਂ ਰਹਿੰਦੀ। ਸੋ ਜੇ ਤੁਸੀਂ ਇਸ ਸਿਚੁਏਸ਼ਨ 'ਚ ਗੁਜ਼ਰ ਰਹੇ ਹੋ, ਤੁਸੀਂ ਇਕੱਲੇ ਨਹੀਂ ਹੋ। ਮੈਨੂੰ 8 ਸਾਲ ਹੋ ਗਿਆ ਕੰਮ ਕਰਦਿਆਂ, ਅਤੇ ਰੋਜ਼ ਭਰੀਆਂ ਪਈਆਂ ਕੋਟਸ ਇਹਨਾਂ ਸਿਸਟਮ ਇਹਨਾਂ ਦੇ ਉੱਤੇ ਥੱਲੇ ਹੁੰਦੀ ਰਹਿੰਦੀ ਹੈ ਜ਼ਿੰਦਗੀ ਵਿੱਚ। ਸੋ ਯੂ ਆਰ ਨਾਟ ਅਲੋਨ। ਔਨ ਦੈਟ ਨੋਟ ਅਸੀਂ ਲੈਣੇ ਇਜਾਜ਼ਤ। ਥੈਂਕ ਯੂ ਸੋ ਮਚ ਸਾਦਾ।